रेडियो चन परदेसी दे माण मत्ते श्रोतियो स्वागत करदे आं तुहाडा रेडियो चन परदेसी दी पंजाबी सत विच। मैं हां तुहाडा दोस्त होस्ट सरवण सिंह टवाणा अमेरिका दी ठंडी सिटी शिकागो तों ते साथ दे रहे ने ठंडी ते गर्म सिटी गुरुसर सरदार लुधियाणा तों सीनियर पत्रकार सरदार संतोख सिंह जी गिल। गिल साहब सत श्री अकाल जी, गुड मॉर्निंग, की हाल चाल ने? सत श्री अकाल टवाणा जी, गुड मॉर्निंग, हाल चाल बस ठीक है जी, गला खराब आ, बाकी सब कुछ ठीक है। चलो बाकी सब ठीक है, दिल ही उदास है। चलो दिल उदास नहीं चाहिए, बाकी का सारा कुछ ठीक हो जूगा अपने आप। गाना वो भी बहुत वधिया सी, बड़ा पसंद है गाना मैनू। गिल साहब जे देखा जाए कहिंदे कोई माड़े दिन का पता नहीं लगता, उठते बैठे नू कुत्ता बढ़ लैंदा, खाली बंदूक चल जाती है, बड़ा कुछ हो जाता, इस करके कहिंदे पता नहीं मौत कदों आ जाए। इन्हां दे बारे जदों गल चलती है, आ कल परसों की गल आपां ने शायद कल गल कीती सी, तुहानूं याद है कि अडानिया दे मुंडे की मंगनी हुई है, वह मंगनी की रंग लियाऊगी ये तो आने वाला समा दसूगा, पर जो कुछ रंग तमाशा देखने मिल रहा। सब तो पहला आस्ट्रेलिया दे विच अडानी दे कारोबार ते काले बदल दिखाई देन लगे ने। यह काले बदल अडानिया दे कारोबार ते कल्ले आस्ट्रेलिया च नहीं, मेरा ख्याल है असर इन्हां दा सीधा सीधा जाके भारत दे उत्ते पैना है। हुण भारत की करूगा यह आने वाला समा दस, की कहोगे इहदे बारे? बिल्कुल सवाल तुहाडा वाजिब है, जो माड़े दिन आने तो पता कोई नहीं लगता। जो एनडीटीवी अडानी ने खरीदा सी ते बड़े लोग कच्छा बजाते सी भाई हुण रवीश की छुट्टी हो, रवीश की छुट्टी आप ही ले ली। उस बाद दो होर सीनियर पत्रकार जेडे एनडीटीवी के अपने जिन्हों कहते अपने मन की आवाज सुन के उन्होंने भी अस्तीफा देना बेहतर समझिया, वो भी चले गए छड़ के। रवीश का चैनल जिनी तेजी चलिया जिहड़ा उन्हें यूट्यूब के उत्ते अपना चैनल बनाया सी, जिनी तेजी वो चलिया उन्नी तेजी ही खाली बंदूक चल गई। अडानी साहब उन्होंने यही नहीं पता लगता भी जी गोली आई है ये आई किस पासे। कल मैं देखा भी प्रधानमंत्री भावे पत्रकार का सामना कर चाहे ना कर, करता तो अडानी भी नहीं गा, पर आपके चैनल के उत्ते चैनल वह एक्ट नहीं, चैनल बथेरे ने, पत्रकार भी बथेरे ने जो भी इंटरव्यू लै सकते हैं, पहले सवाल पूछ सकते हैं, दस सकते हैं। पर कल वो एनडीटीवी के बैठ के कह रहा थी एक बहुत वड्डी साजिश का स्टार मैनू बनाया गया। मैं तो बड़ा इमानदार बंदा, मैं तो बड़ा इमानदार बंदा, यह बखरी गल बी सरजीत चन्नी अपने ना जे मुख्यमंत्री भी रहे जी, और मैं ऐ लगे वो भी अडानी के चन्नी का मुकाबला घट कर लग गया। बिलकुल टेंट लाने साडे बैंस भरा जिहड़े लुधियाणे वाले जी, उन्हां कोल भी बैसा स्कूटर हुंदा सी अडानी नाल दा। अच्छा, रंग दा नहीं मैनूं पता भी फर्क सी, इक्को जिहा सी कि दोनों कोल उस रंग दा सी। ते इहनां नाल तां मैं देखिया भी आ। ते हुण इह जिहड़ी गुज्जी सट वज्जी आ, इह गुज्जी सट जिवें कहिंदे हुंदे ना बई ढिड किसे दा दुखदा, अखा च पानी किसी को आता, रो के कोई होर दिखा, क्या बात। बिल्कुल यह जी हालत बने पे ने भारत, क्योंकि
अडानी साहब नू जिहड़े आस्ट्रेलिया दे विच काले मंडल तुसी गल कीती आ जसवंत कमल दा नावल सी लहू दी लो ओ पिछों स्टार्ट हुंदा है आखरले मंजल तो जिथे खत्म हुंदी है कहानी उथों स्टार्ट हुंदा कई वारी स्टोरी ना पिछों स्टार्ट करनी पैंदी है इस करके मैं आस्ट्रेलिया तो शुरू कीता नूं हां जिहड़ा नानक सिंह दा नावल सीगा मैनूं दा नाम भुल गया चलिया ओह वी पिछों स्टार्ट हुंदा सी मैनूं नाम भुल गया असीं हाई स्कूल दे विच हुंदे आ साडे सिलेबस दा हिस्सा सी ओह अच्छा मां नहीं होना कोई होर होना इह जी सी कोई दा चिट्टा लहू गरीब लोगों का पैसा खा के उन्होंने लाल रंग का लहू पी के आपका लहू चिट्टा हो जाता बिलकुल आस्ट्रेलिया की कारपोरेट रेगुलेटरी अथॉरिटी है जी आस्ट्रेलिया कारपोरेट रेगुलेट करती है वो अथॉरिटी है जी उन्होंने अमरीकी निवेश खोज फर्म हिंडनबर्ग रिसर्च की रिपोर्ट की समीक्षा करने का फैसला कर लिया हालांकि ऑफिशियली वो मनने नहीं है अच्छा जो पत्रकार ने उन्होंने सवाल पूछा भी कि वाकई अडानी साहब का जोड़ा ग्रुप है भी उन्होंने हम समीक्षा शुरू करती है उन्होंने इनकार किया नहीं उन्होंने नजदीकी सूत्रों ने दसिया भी ये उत्तों उत्तों इनकार है अंदरों काम पूरा कारोबार है चल रहा अंदरों जांच शुरू हो गई है दस्तावेज जड़े ने उन्होंने खोज भी शुरू हो गई है आने वाले समय से नतीजे भी सामने आएंगे तो तुम पता अडानी साहब का उत्थे एक उन्होंने खान कोने की जी जाके उसे ली आस्ट्रेलिया पता होना हाँ तुम भी पता होना भी आस्ट्रेलिया के जेडे वातावरण प्रेमी ने उतों के आस्ट्रेलिया वसते ने जेडे उतों कुछ ऑर्गेनाइजेशन ने जिड़िया वातावरण का फिक्र कर दिया ने उन्होंने ये खिलाफ रोस प्रदर्शन भी किए लिखती पढ़ती भी कई थावां दे उत्ते उन्होंने जी शिकायत की थी बई ये जिहड़े भारत वाले कारोबारी ने ना ये आपके मुल्क च भी इन्होंने वातावरण की संभाल वाल करे तो बहुता तवज्जो नहीं दित्ती इन्होंने वातावरण का हमेशा नुकसान किया इस करके इत्थे भी इन्हां तों नुकसान दी उम्मीद है इस करके इन्हां नूं बाउंड किया जाए बई जे उह कोई नुकसान करन तां उहदी भरपाई किवें कीती जाऊ चलो ये अपनी थां लेकिन हिंडनबर्ग ने अपनी रिपोर्ट च अडानी ग्रुप से टैक्स स्वर्ग मने जाते देशों च स्थापित कंपनियों की अनुचित व्यापक वरतों का दोष लाया अच्छा ते करजे के उच्च पद्धर से चिंता प्रगट की भाव कहना भी अडानी साहब की जी कंपनिया ने ना उन्होंने अपना मालिया उन्होंने को है ही नहीं जिन्ना वह करजा लेके बैठे थे हाँ जी तुसी देखो भी भारत दीयां कई बैंक जिहड़ियां ने उह डुब्बण किनारे करतीयां ने इस महापुरश ने ते आउण वाले दिनां च गल किधर नूं जाऊगी इह तां हुण पता लगू ज्यों ज्यों गल गांह वधदी आ ते उधर अडानी ग्रुप ने इस सारे मामले दे उत्ते अपने खिलाफ लगे सारे दोषां नूं इनकार कीता उनका बिल्कुल गलत है अडानी ग्रुप अपनी आस्ट्रेलियाई ब्रांच बरवास राही आस्ट्रेलिया के कारोबार करता एक क्वींसलैंड एक कोले की खान भी चला एक प्रमुख बंदरगाह एक्सपोर्ट टर्मीनल भी कंट्रोल करता उतों सिडनी मार्निंग हैराल्ड ने उतों का अखबार है सिडनी मार्निंग हैराल्ड उन्हें रिपोर्ट दिखी है हाँ भाई आस्ट्रेलियाई सिक्योरिटीज एंड इन्वेस्टमेंट कमीशन है जरा देश के टैक्स दफ्तर ने
स्पष्टीकरण तो इनकार किया हिंडनबर्ग रिपोर्ट पर विचार किया जा रहा पर ना गुप्त रखने की शर्त पर सूत्रों ने यदि पुष्टि की भी रेगुलर रेगुलेटर इस पर विचार कर रहा हालांकि कमीशन के बुलाए ने न्यूज एजेंसी राइटर्स को दसिया कि यह अडानी विरुद्ध दोषों की समीक्षा करेगा फैसला करेगा भी होर जांच की लड़ है या नहीं। अच्छा हिंडनबर्ग की रिपोर्ट अडानी इंटरप्राइजेस के 20,000 करोड़ रुपए के एफपीओ लेवल तो कुछ दिन पहला आई सी अडानी समूह कंपनिया के शेयर डिगने शुरू हुए थे। इसे दौरान बीते बुधवार को अडानी ग्रुप वालों यह एफपीओ वापस ले लिया गया। रिपोर्ट के बाद अडानी ग्रुप कंपनियों का अरबों का नुकसान होया अरबों का एफपीओ स्टैंडर्ड की रिपोर्ट मुताबिक एफपीओ जी आप हाँ जब आप कोई नवा शेयर बाजार के आप लगे ना जो पैसा कोई लगना होता शेयर जब आप जरा नवी मेरा शेयर बाजार ना मैं तो बाहर नहीं है उसे जब आप कोई नवी कंपनी लॉन्च करते हैं उठे आप बेचते हैं जे शेयर शुरुआती दौर एफपीओ कहने मैं पूरा नहीं है बारे क्योंकि मेरा यह बिजनेस नहीं है एफपीओ कहने भी जो कोई नवी कंपनी लॉन्च करते हैं शेयर मार्केट में जाकर तुम पैसा मंगते हो लोगों को उड़े शेयर जो ने जे थोड़ा रेपूटेशन चंगा तो तुम पैसे बहुत छेती कट्ठे होंगे रिपोर्ट तो बाद अडानी ग्रुप कंपनियों का अरबों का नुकसान होया बिजनेस स्टैंडर्ड की रिपोर्ट के मुताबिक अडानी एशिया के सब तो अमीर व्यक्ति का खिताब भी गवा चुके ने पहले तो वह कल 10वें नंबर से दुनिया के पर हुण अंबानी तो हेठा 15वें नंबर से दिखाई देने लगे। अच्छा। अडानी हुण बोरस फोर्बस अमीरां की सूची में मुकेश अंबानी तो बिल्कुल हेठा कल 10वें स्थान पर थी पर हुण 15वें पर चले गए इस तो पहला 3जे स्थान पर दुनिया के दसणयोग गल यही है भी अमरीकी इन्वेस्टमेंट खोज फर्म हिंडनबर्ग रिसर्च ने अडानी ग्रुप के उत्ते धोखाधड़ी का दोष लाया जिस तों बाद पिछले कुछ दिनों अडानी ग्रुप के शेयर भारी गिरावट आई। इस रिपोर्ट च यह भी कहा गया भी 2 साल की जांच सामने आया कि अडानी ग्रुप दहाकिया च स्टॉक हेराफेरी से अकाउंटिंग फ्रॉड च शामिल है। रिपोर्ट सामने आने तो बाद अडानी समूह ने 26 जनवरी कहा थी कि वो अपनी फ्लैगशिप कंपनी के शेयर की बिक्री को तोड़न की कोशिश में अन्ने बाह काम करने के लिए हिंडनबर्ग रिसर्च के खिलाफ कानूनी कार्रवाई लिए विचार कर रहा फौरी तौर से जवाब भी आया हिंडनबर्ग रिसर्च ने कहा भी वो अपनी रिपोर्ट के उत्ते कायम है तो कंपनी ने नाल ही अडानी ग्रुप को यह भी कहता भी जे वह माड़े जे भी गंभीर ने इस मामले च वो सीरीयस ने तो उन्होंने मुकदमा अमरीका च दायर करना चाहिए जिते असं काम करते हैं साढ़े को कानूनी प्रक्रिया दौरान मंगे जाने वाले दस्तावेजों की एक लंबी सूची है दे देंगे। 30 जनवरी को अडानी ग्रुप ने हिंडनबर्ग रिसर्च के दोषों के जवाब च 413 पन्नों का स्पष्टीकरण जारी किया जिंकी आप चर्चा कर चुके हैं। अडानी समूह ने इन्हों दोषों के जवाब च कहा कि हिंडनबर्ग वालों भारत से जानबूझ के हमला किया गया जबकि उन्हें एक कंपनी के हमले को भारत के उत्ते हमला दसिया क्योंकि यह एक रिवाज हो गया साडे मुल्क च जब तो प्रधानमंत्री नरेंद्र मोदी जी कुर्सी पर बैठे ने वो जे उन्होंने खिलाफ कोई बयान देवे तो उन्हें वो मोदी के खिलाफ बयान नहीं मनते भारत के खिलाफ बयान कह के प्रचार भारत के खिलाफ बयान कह के प्रचार देने देश से हमला वा यही तरीका अडानी ने भी अपनाया वो भी कहता भी ये तो भारत के उत्ते किया गया हमला वा तो ग्रुप ने यह भी दोष लाया भी ये झूठ तो बिना और कुछ नहीं है ये सिर्फ तो सिर्फ झूठ है यह सिर्फ किसी विशेष कंपनी से गैर वाजब हमला नहीं सगो भारत की आजादी अखंडता गुणवत्ता भारतीय संस्था भारत की विकास की कहानी इच्छावां के उत्ते योजनाबद्ध हमला है। प्लैंड होया कला सारा कुछ
देश की आजादी अखंडता गुणवत्ता जानी देश को तोड़न की कोशिश है। कहती जी अडानी की कंपनी फेल होगी तो देश टुट जाना। अडानी ग्रुप ने इस जवाब को उलटाते हुए हिंडनबर्ग ने 31 जनवरी को कहा कि धोखाधड़ी को राष्ट्रवाद अतकथनी प्रतिक्रिया ढकया नहीं जा सकता। यदि वोट नहीं लई जा सकती राष्ट्रवाद की, राष्ट्रवाद की वोट लैके तुम खुद को दुध धोते नहीं साबित कर सकते। जेडे तुम फ्रॉड किए ने इन्हों को तुम हम बच नहीं सकते। भारत एक जीवंत लोकतंत्र है, एक उभरती महाशक्ति है। यह हिंडनबर्ग का कहना अडानी समूह भारत के भविख में व्यवस्थित लुट न रोक रहा। उन्होंने तो सब यह बोलना था भी जे भारत की तरक्की के उत्ते कोई अड़का बनिया खड़ा वह राह रोकी खड़ा तो वह अडानी है। अडानी का फ्रॉड है। हिंडनबर्ग की तरफों कहा गया असी इस गल असहमत है, स्पष्ट होने लिए असी मानते हैं कि भारत एक जीवंत लोकतंत्र है, एक दिलचस्प भविख के नाल उभरती महाशक्ति है। असी यह भी मानते हैं कि भारत का भविख अडानी समूह वालों रोकया जा रहा है, योजनाबद्ध ढंग से देश में राष्ट्रवाद की आड़ च लपेट के लुटिया जा रहा। यह है सब तो वड्डा बयान उन्हों का, राष्ट्रवाद की आड़ च लपेट के देश लुटिया जा रहा। हिंडनबर्ग रिसर्च ने यह कह के जवाब दिता कि धोखाधड़ी धोखाधड़ी होंगी है, भावे वह दुनिया के सब तो अमीर आदमी वालों क्यों ना की गई हो। कहना दुनिया का अमीर आदमी भी धोखाधड़ी कर सकता, बल्कि धोखाधड़िया करके ही लोग अमीर होंगे ने। बिल्कुल, बल्कि लोग अमीर ही धोखाधड़िया करके होंगे ने। अनुसार ये कह दी आप धोखेबाज होंगे ने। बिल्कुल, क्योंकि ठगिया बिना माया कट्ठी नहीं होंगी। यह तो फिर बाबा नानक झूठा हो जाऊगा, पापा बाज ना हो माया कट्ठी पापा बाज नहीं होंगी। समाचार एजेंसी राइटर के अनुसार हिंडनबर्ग ने अपनी रिपोर्ट कहा भी अरबपति गौतम अडानी वालों कंट्रोल ग्रुप दिया प्रमुख सूचीबद्ध कंपनियां से काफी कर्जा सी, जिसने पूरे समूह नाजुक वित्तीय स्थिति पा दिता, एमरजेंसी वर्गी स्थिति पैदा करती है। यह भी दावा किया गया कि 2 साल की खोज तो बाद पता लगा कि अडानी ग्रुप दिया 17,800 रुपए दिया कंट्रोल शेल कंपनियां कैरेबियन मॉरीशस तो यूएई तक स्थित ने। कैरेबियन मॉरीशस तो यूएई शेल कंपनियां होंगे ने, जो फर्जी कंपनियां उन्होंने शेल कंपनियां भी कहते हैं। अच्छा, 17,800 अरब रुपया थोड़ा जी सिफड़ा कर लो कि जिन्हों की वरतों भ्रष्टाचार मनी लैंडरिंग टैक्स चोरी लिए की जाती। यह जिड़िया फर्जी कंपनियां थी इन्हों के आसरे भ्रष्टाचार भी किया, इन्हों के आसरे मनी लैंडरिंग भी की, वड्डी पद्धर उत्ते टैक्स भी चोरी किया। यह दोष हिंडनबर्ग ने लाए थे। जे हुण आस्ट्रेलिया का जिहड़ा स्टॉक चेक करने वाली जी सिक्योरिटी चेक करने वाली कमीशन आ, जे वह यदि जांच के तैयार पाता है तो कुदरती तौर पर वो जरा समझौता उस देश जेड़े इनू अडानी में उत्थे टैक्सा के एक किस्म का स्वर्ग दिखाई दिता वो हम नरक बन जूगा। फिर भारत के प्रधानमंत्री जो आस्ट्रेलिया जाते हैं वो आपके नाल अफसर की टीम ले जाने की बजाय अडानी में ले जाते हैं, अडानी के अफसर में ले जाते हैं, अडानी में खुद में लेके जाते हैं। यह वड्डी कमाल है। आप गल करा अगे चल के प्रधानमंत्री जी अमरेश दौरे भी, क्योंकि अब मैं सोचा कि घू गांधी के जुड़ी हुई है अडानी साहब न। हाँ जी थोड़ा गिल साहब जित देखो तुम एक गल तो कर दिती है हिंडनबर्ग की गल कर दिती है, RBI ने बैंकों तो अडानी समूह बारे तफतीश भी जी तफसील मंगी है, अगे तो अगे जाके 26 जड़े जड़े परसेंट के शेयर जड़े ने वह डिगे ने। 3 कंपनियां जड़ियां वधीक निगरानी उपराले चौकठे हेठ आईया ने, होर बहुत कुछ है। 10 कंपनियां दे विच LIC का जड़ा मोटा पैसा जड़ा लग्या होया है, ये भी तुसी जिक्र करके गए हो। पर हुण जड़ी गल मैं तुहानूं चेते करा देवां कि
ਜਦੋਂ ਨਾ ਆਮ ਆਦਮੀ ਦੀ ਪਾਰਟੀ ਆਪ ਪਾਰਟੀ ਹੋਣ 'ਚ ਆਈ ਸੀ ਦਿੱਲੀ ਦੇ ਵਿੱਚ, ਕੇਜਰੀਵਾਲ ਬੜਾ ਰੌਲਾ ਪਾਉਂਦਾ ਹੁੰਦਾ ਸੀ ਮਫਲ ਰਜਾਕਾਰ ਦੇ ਉੱਤੇ ਬੰਨ ਕੇ, ਮੈਂ ਜੀ ਸ਼ੀਲਾ ਦੀਕਸ਼ਿਤ ਜੀ ਆਮ ਵੀ ਪੜਤਾਲ ਕਰਾਊਂਗਾ, ਉਹਨੇ ਬੜੇ ਘਪਲੇ ਕਰੇ ਨੇ, ਅੰਡਾਨੀਆਂ ਅੰਬਾਨੀਆਂ ਨੇ ਬੜੇ ਘਪਲੇ ਕਰੇ ਨੇ, ਹਾਲਾਂਕਿ ਉਹਨੇ ਅੱਜ ਤੱਕ ਉਹਦਾ ਕਦੇ ਜ਼ਿਕਰ ਨਹੀਂ ਕੀਤਾ, ਕਾਫ਼ੀ ਚਿਰ ਹੋ ਗਿਆ ਹੁਣ ਉਹਨੂੰ ਰਾਜ ਕਰਦੇ ਨੂੰ, ਖਮਨੀ ਕਿੱਥੇ ਗਈਆਂ ਉਹ ਗੱਲਾਂ, ਨਾ ਲੋਕਾਂ ਨੂੰ ਯਾਦ ਨੇ, ਉਹਨੂੰ ਤਾਂ ਕੀ ਯਾਦ ਰਹਿਣੀਆਂ ਸੀ ਕਿਉਂਕਿ ਉਹ ਤਾਂ ਭੁੱਲਣ ਲਈ ਕੀਤੀਆਂ ਸੀ ਉਹਨੇ। ਹੁਣ ਸੰਸਦ ਦੇ ਵਿੱਚ ਅੰਡਾਨੀ ਮਸਲ ਨੂੰ ਲੈ ਕੇ ਹੰਗਾਮਾ ਹੋਇਆ, ਵਿਰੋਧੀ ਧਿਰਾਂ ਨੇ ਜੇ ਪੀ ਸੀ ਜਾਂ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਜਾਂਚ ਦੀ ਮੰਗ ਕਰੀ ਹੈ, ਇਹ ਵੀ ਆਮ ਆਦਮੀ ਦੀ ਪਾਰਟੀ ਦੇ ਸੰਸਦ ਮੈਂਬਰ ਨੇ ਗੱਲ ਚੱਕੀ ਹੈ। ਸਭ ਤੋਂ ਪਹਿਲਾਂ ਕੀ ਕਹੋਗੇ ਤੁਸੀਂ, ਇਹ ਕੀ ਗੱਲ ਨਿਪਰੇ ਚੜੂਗੀ ਕਿਤੇ ਨਾ ਕਿਤੇ ਜੇ ਠੱਪ ਹੋ ਜੂਗੀ? ਹਾਂ ਜੀ, ਦੇਖੋ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਜਿਹੜੇ ਸੰਸਦ ਮੈਂਬਰ ਨੇ ਉਹਨਾਂ ਨੇ ਚੱਕਿਆ ਜੀ ਆਮ ਆਦਮੀ ਪਾਰਟੀ ਦਾ ਮੈਂਬਰ ਵੀ ਸ਼ਾਮਲ ਹੈ। ਇਹਨਾਂ ਮੈਂਬਰਾਂ ਨੇ ਕੰਮਕਾਜ ਮੁਲਤਵੀ, ਜਿਹੜਾ ਬਾਕੀ ਕੰਮਕਾਰ ਆ ਬੈਂਕ ਦਾ ਲੋਕ ਸਭਾ ਦਾ, ਉਹਨੂੰ ਮੁਲਤਵੀ ਕਰਕੇ ਇਹਦੇ ਉੱਤੇ ਸੁਣਵਾਈ ਲਈ ਪਹਿਲ ਕਰਨ ਦੀ ਸਰਕਾਰ ਤੋਂ ਮੰਗ ਕੀਤੀ। ਅੱਛਾ। ਤੇ ਲੋਕ ਸਭਾ ਦੇ ਵਿੱਚ ਜਿਹੜਾ ਨਿਯਮ 267 ਹੈ ਉਹਦੇ ਤਹਿਤ ਵਿਰੋਧੀ ਧਿਰ ਦੇ ਵੱਖ ਵੱਖ ਮੈਂਬਰਾਂ ਨੇ ਕੰਮਕਾਜ ਮੁਲਤਵੀ ਕਰਨ ਦੇ ਨੋਟਿਸ ਜਿਹੜੇ ਸੀ ਉਹ ਦਿੱਤੇ ਹੋਏ ਸੀਗੇ, ਤੇ ਜਿਹੜੇ ਸਪੀਕਰ ਵੱਲੋਂ ਰੱਦ ਕਰ ਦਿੱਤੇ ਗਏ, ਤੇ ਬਾਅਦ ਚ ਰਾਜ ਸਭਾ ਦੇ ਵਿੱਚ ਹੰਗਾਮਾ ਹੋਣ ਲੱਗ ਗਿਆ। ਉੱਥੇ ਵੀ ਕਾਰਵਾਈ ਦੁਪਹਿਰ 2 ਵਜੇ ਤੋਂ ਬਾਅਦ ਮੁਲਤਵੀ ਕਰਨੀ ਪੈ ਗਈ। ਬਾਅਦ ਦੁਪਹਿਰ ਵੀ ਅਜਿਹੇ ਹਾਲਾਤ ਰਹੇ ਕਿ ਸਦਨ ਬਾਕੀ ਦਿਨ ਲਈ ਉਠਾਉਣਾ ਪਿਆ ਕਿਉਂਕਿ ਉੱਥੇ ਬਹੁਤ ਖੌਰੂ ਪਿਆ। ਉੱਧਰ ਅਡਾਨੀ ਸਣੇ ਹੋਰ ਵੱਖ ਵੱਖ ਮੁੱਦਿਆਂ ਤੇ ਕਾਂਗਰਸ ਸਮੇਤ ਵਿਰੋਧੀ ਧਿਰ ਦੇ ਮੈਂਬਰਾਂ ਦੀ ਨਾਰਾਜ਼ਗੀ ਕਾਰਨ ਲੋਕ ਸਭਾ ਦੀ ਬੈਠਕ ਸ਼ੁਰੂ ਹੋਣ ਤੋਂ ਬਾਅਦ ਦੁਪਹਿਰ 2 ਵਜੇ ਤੱਕ ਮੁਲਤਵੀ ਕਰ ਦਿੱਤੀ ਗਈ। ਬਾਅਦ ਦੁਪਹਿਰ 2 ਵਜੇ ਜਦੋਂ ਸਦਨ ਮੁੜ ਕੇ ਜੁੜਿਆ ਤਾਂ ਵਿਰੋਧੀ ਧਿਰ ਨੇ ਹੰਗਾਮਾ ਜਾਰੀ ਰੱਖਿਆ, ਜਿਹਦੇ ਕਰਕੇ ਸਦਨ ਬਾਕੀ ਸਾਰੇ ਦਿਨ ਲਈ ਉਠਾ ਦਿੱਤਾ ਗਿਆ। ਰਾਜ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਪ੍ਰਧਾਨ ਮਲਲਿਕਾਰਜੁਨ ਖੜਗੇ ਨੇ ਅੱਜ ਅਡਾਨੀ ਐਂਟਰਪ੍ਰਾਈਜ਼ ਮਾਮਲੇ ਤੇ ਸੰਸਦ ਦੇ ਦੋਨਾਂ ਸਭਾ ਚ ਚਰਚਾ ਦੇ ਨਾਲ ਨਾਲ ਇਸ ਮਾਮਲੇ ਦੀ ਜਾਂਚ ਸਾਂਝੀ ਸੰਸਦੀ ਕਮੇਟੀ JPC ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹਨੂੰ ਕਹਿੰਦੇ ਆ, ਉਹਨੂੰ ਤੋਂ ਕਰਾਉਣ ਦੀ ਮੰਗ ਕੀਤੀ ਔਰ ਕਿਹਾ ਵੀ ਉਹ ਕਮੇਟੀ ਬਣਾਈ ਜਾਵੇ, ਅੱਛਾ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਜਾਂਚ ਹੋਣੀ ਚਾਹੀਦੀ ਹੈ। ਨਾਲ ਉਹਨੇ ਇਹ ਗੱਲ ਵੱਡੀ ਜੋੜੀ ਹੈ ਵੀ JPC ਇਹਦੀ ਨਿਗਰਾਨੀ ਕਰੇ, ਇਹਦੀ ਜਾਂਚ ਕਰੇ, ਤੇ ਜਿਹੜੀ ਇਹਦੀ ਜਾਂਚ ਹੋਵੇ ਉਹਦੀ ਜਾਂਚ ਲਈ ਸੁਪਰੀਮ ਕੋਰਟ ਇਹਦੀ ਨਿਗਰਾਨੀ ਕਰੇ, ਚੀਫ ਜਸਟਿਸ ਸਾਰੇ ਦੇ ਉੱਤੇ ਖੁੱਲ੍ਹ ਨਿਗਾਹ ਰੱਖੋ। ਲੋਕ ਸਭਾ ਤੇ ਰਾਜ ਸਭਾ ਦੀਆਂ ਬੈਠਕਾਂ ਮੁਲਤਵੀ ਹੋਣ ਤੋਂ ਬਾਅਦ ਖੜਗੇ ਨੇ ਪੱਤਰਕਾਰਾਂ ਨੂੰ ਕਿਹਾ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਦਬਾਅ ਹੇਠ ਅਜਿਹੀਆਂ ਕੰਪਨੀਆਂ ਨੂੰ ਕਰਜ਼ਾ ਕਿਉਂ ਦੇ ਰਹੀ ਹੈ। ਇਸ ਤੋਂ ਪਹਿਲਾਂ ਮੈਂ ਇਸ ਗੱਲ ਨੂੰ ਅੱਗੇ ਤੋੜਾਂ, ਮੈਨੂੰ ਇੱਥੇ ਰੋਕਣਾ ਹੋਇਆ ਤੁਹਾਨੂੰ ਇਹ ਗੱਲ ਯਾਦ ਕਰਾਉਣਾ, ਪਰ ਜੀ ਘਾਟੇ ਦੇ ਸੌਦੇ ਲਈ ਕੋਈ ਵੀ ਬੰਦਾ ਹੱਥ ਨਹੀਂ ਜਹਾਂ ਵਧਾਉਂਦਾ ਹੁੰਦਾ, ਆਪਾਂ ਨੂੰ ਇਹ ਗੱਲ ਪਤਾ। ਜਦੋਂ ਆਪਾਂ ਨੂੰ ਪਤਾ ਵੀ ਇੱਥੇ ਹੱਥ ਬਚਣਾ ਸਾਡਾ, ਅਸੀਂ ਤੱਤੀ ਕਲੀ ਤੇ ਹੱਥ ਨਹੀਂ ਰੱਖਦੇ, ਘਰ ਫੂਕ ਕੇ ਨਾ ਅਸੀਂ ਅੱਗ ਚ ਛਾਲ ਮਾਰਦੇ ਹਾਂ, ਨਾ ਅਸੀਂ ਅੱਗ ਚ ਛਾਲ ਮਾਰਦੇ ਹਾਂ। ਪਰ ਤੁਸੀਂ ਦੇਖੋ ਕਮਾਲ, ਤੁਸੀਂ ਦੋ ਗੱਲਾਂ ਦਾ ਤੁਸੀਂ ਜ਼ਿਕਰ ਕੀਤਾ, NIC ਦਾ, ਕੱਲੀ NIC ਨੀ, ਸਟੇਟ ਬੈਂਕ ਆਫ ਇੰਡੀਆ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਬੈਂਕ ਆ, ਜਿਹੜੀ ਸਰਕਾਰ ਦੇ ਸਮਰਥਨ ਦੇ ਨਾਲ ਚੱਲਦੀ ਹੈ, ਉਹ ਇੰਡੀਪੈਂਡੈਂਟ ਬੈਂਕ ਨੀ, ਸਰਕਾਰ ਦੀ ਮਾਲਕੀ ਵਾਲੀ ਬੈਂਕ ਆ। ਤੇ ਉਸ ਬੈਂਕ ਨੇ ਤੇ NIC ਨੇ ਜਦੋਂ ਪਤਾ ਲੱਗ ਗਿਆ ਸੀ ਵੀ ਇਹ ਡੁੱਬ ਰਹੀ ਕੰਪਨੀ ਆ, ਇਹਦੇ ਉੱਤੇ ਏਡਾ ਵੱਡਾ ਫਰੋਡ ਇਹਨਾਂ ਨੇ ਕਰ ਲਿਆ ਵਾ, ਤਾਂ ਉੱਥੋਂ ਮਤਲਬ ਨਿਵੇਸ਼ ਤੋਂ ਹੱਥ ਪਿੱਛੇ ਖਿੱਚਣ ਦੀ ਬਜਾਏ ਉਹਨਾਂ ਨੇ ਆ ਡੁੱਬਦੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਕਰੋੜਾਂ ਰੁਪਈਆ ਦਿੱਤਾ ਇਨਵੈਸਟ ਕਰਤਾ। ਇਹਦੀ ਜਾਂਚ ਕਿਉਂ ਨਾ ਹੋਵੇ? ਇਹ ਪੈਸਾ ਲੋਕਾਂ ਦਾ, SBI ਕੋਲੇ ਪੈਸਾ ਜਾਂ ਤਾਂ ਸਰਕਾਰ ਦਾ, ਤੇ ਸਰਕਾਰ ਦਾ ਪੈਸਾ ਲੋਕਾਂ ਦਾ ਪੈਸਾ ਹੁੰਦਾ, ਜਾਂ ਫਿਰ ਆਮ ਲੋਕਾਂ ਦਾ ਪੈਸਾ, ਉਹ ਜਿਹੜਾ ਜਮ੍ਹਾਂ ਹੋਇਆ ਹੋਇਆ ਮੇਰੇ ਵਰਗੇ ਗਰੀਬ ਨੇ, ਕਿਸੇ ਨੇ 100-200 ਬਚਾਇਆ ਬੈਂਕ ਚ ਰੱਖਤਾ, ਕਿਸੇ ਨੇ ਕੋਈ FD ਕਰਾਤੀ, ਕਿਸੇ ਨੇ ਕੋਈ ਹੋਰ ਕਰਾਤਾ, ਉਹ ਜਿਹੜਾ ਅਰਬਾਂ ਖਰਬਾਂ ਰੁਪਈਆ ਬੈਂਕ ਦਾ ਤੇ NIC ਦਾ, NIC ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਇੰਸ਼ੋਰੈਂਸ ਕੰਪਨੀ ਆ, ਜਿਹੜੀ ਹੁਣ ਤੱਕ ਦੇਸ਼ ਦੇ ਕਈ ਭਾਰ ਬਣਾਉਂਦੀ ਰਹੀ ਆ ਆਪਣੇ ਮੁਨਾਫੇ ਚੋਂ, ਜਿੰਨਾ ਤੁਹਾਡਾ ਜੀ ਸੀਵਰੇਜ ਦਾ ਕੰਮ ਆ, ਪਾਣੀ ਦੀ ਸਪਲਾਈ ਦਾ ਕੰਮ ਆ, ਉਹਦੇ ਲਈ ਜਿਹੜਾ NIC ਆਪਣੀ ਬੱਚਤ ਦੇ ਵਿੱਚੋਂ ਸਰਕਾਰ ਨੂੰ ਵੱਡਾ ਹਿੱਸਾ ਦਿੰਦੀ ਰਹੀ ਆ, ਤਾਂ ਕਿ ਦੇਸ਼ ਦੇ ਵਿੱਚ ਸੀਵਰੇਜ ਤੇ ਪਾਣੀ ਦੀ ਸਪਲਾਈ ਯਕੀਨੀ ਬਣਾਈ ਜਾ ਸਕੇ। ਤੇ ਉਹਨਾਂ ਕੰਪਨੀਆਂ ਦਾ ਪੈਸਾ ਇੱਥੇ ਲਾਇਆ ਜਾ ਰਿਹਾ ਵਾ, ਔਰ ਇਹਦੀ ਕੋਈ ਜਾਂਚ ਕਰਨ ਨੂੰ ਤਿਆਰ ਨਹੀਂ ਵੀ ਆਖਰ ਇਹ ਪੈਸਾ ਕਿਹਦੇ ਦਬਾਅ ਹੇਠ
ਇਹਨਾਂ ਕੰਪਨੀਆਂ ਦੇ ਵਿੱਚ ਇਨਵੈਸਟ ਕੀਤਾ ਗਿਆ, ਇਹਨੇ ਕਿਹਾ ਸੀ ਇਹਦਾ ਸ਼ੇਅਰ ਖਰੀਦੇ, ਐਨ ਆਈ ਸੀ ਇਹਨੇ ਕਿਹਾ ਸੀ ਸਟੇਟ ਬੈਂਕ ਦੇ ਸ਼ੇਅਰ ਖਰੀਦੇ, ਇਹ ਪਤਾ ਲਾਉਣ ਦੀ ਲੋੜ ਆ। ਹੁਣ ਆਪਾਂ ਪੇਲ ਉੱਥੇ ਹੀ ਆਉਂਦੇ ਹਾਂ, ਉਹਨੇ ਇਹ ਗੱਲ ਕਹੀ ਆ ਖੜਗੇ ਸਾਹਿਬ ਨੇ ਤੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਦੇ ਦਬਾਅ ਜਿਹੜੀਆਂ ਕੰਪਨੀਆਂ ਨੂੰ ਕਰਜ਼ਾ ਕਿਉਂ ਦੇ ਰਿਹਾ। ਉਹਨਾਂ ਨੇ ਕਿਹਾ ਵੀ ਲੋਕਾਂ ਦੇ ਹਿੱਤਾਂ ਨੂੰ ਧਿਆਨ ਚ ਰੱਖਦੇ ਹੋਏ ਐਨ ਆਈ ਸੀ ਤੇ ਐਸ ਬੀ ਆਈ ਦੇ ਨਿਵੇਸ਼ ਨੂੰ ਧਿਆਨ ਚ ਰੱਖਦੇ ਹਾਂ, ਅਸੀਂ ਚਰਚਾ ਦੀ ਮਦਦ ਕਰਦੇ ਹਾਂ। ਮੈਂ ਵੀ ਇਹੀ ਗੱਲ ਕਹੀ ਨਾ ਵੀ ਐਸ ਬੀ ਆਈ ਤੇ ਐਨ ਆਈ ਸੀ ਇਹ ਦੋਨੋਂ ਕੰਪਨੀਆਂ ਨੇ ਜਿਹੜੀਆਂ ਦੇਸ਼ ਦਾ ਗਰੀਬ ਲੋਕਾਂ ਦੇ ਪੈਸੇ ਨਾਲ ਬਣੀਆਂ ਹੋਈਆਂ ਕੰਪਨੀਆਂ ਨੇ ਤੇ ਇਹਨਾਂ ਬਾਰੇ ਕਿਉਂ ਨਾ ਚਰਚਾ ਹੋਵੇ, ਕਿਉਂ ਨਾ ਜਾਂਚ ਹੋਵੇ। ਸਾਡੀ ਮੰਗ ਇਹ ਵੀ ਹੈ ਖੜਗੇ ਸਾਹਿਬ ਕਹਿੰਦੇ ਵੀ ਜਾਂ ਤਾਂ ਜੇ ਪੀ ਸੀ ਬਣਾ ਕੇ ਇਹਦੀ ਜਾਂਚ ਹੋਵੇ ਜਾਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਦੀ ਅਗਵਾਈ ਹੇਠ ਦੀ ਜਾਂਚ ਹੋਵੇ। ਪਾਰਦਰਸ਼ਤਾ ਹੋਣੀ ਚਾਹੀਦੀ ਹੈ, ਟ੍ਰਾਂਸਪੇਰੈਂਸੀ ਚਾਹੀਦੀ ਹੈ, ਲੋਕਾਂ ਨੂੰ ਵਿਸ਼ਵਾਸ ਹੋਣਾ ਚਾਹੀਦਾ ਕਿ ਉਹਨਾਂ ਦਾ ਪੈਸਾ ਬਚਿਆ ਰਹੂਗਾ। ਇਸ ਤੋਂ ਬਾਅਦ ਰਿਪੋਰਟ ਜਨਤਕ ਕੀਤੀ ਜਾਵੇ ਤਾਂ ਜੋ ਦੇਸ਼ ਨੂੰ ਸੱਚਾਈ ਪਤਾ ਲੱਗੇ ਤੇ ਨਾਲ ਹੀ ਭਾਰਤੀ ਕੇਂਦਰੀ ਰਿਜ਼ਰਵ ਬੈਂਕ ਜਿਹੜੀ ਹੈ ਭਾਰਤੀ ਕੇਂਦਰ ਦੀ ਰਿਜ਼ਰਵ ਬੈਂਕ ਜਿਹੜੀ ਆ ਆਰ ਬੀ ਆਈ ਉਹਨਾਂ ਨੇ ਵੀ ਸਥਾਨਕ ਬੈਂਕਾਂ ਨੂੰ ਨਿਰਦੇਸ਼ ਦਿੰਦੇ ਆ ਉਹਨਾਂ ਵੱਲੋਂ ਅਡਾਨੀ ਸਮੂਹ ਦੀਆਂ ਕੰਪਨੀਆਂ ਨੂੰ ਦਿੱਤੇ ਕਰਜ਼ਿਆਂ ਦੇ ਬਾਰੇ ਜਾਣਕਾਰੀ ਦੇਣ ਲਈ ਕੱਲ ਕਹਿ ਦਿੱਤਾ। ਫੈਸਲਾ ਬੜਾ ਔਖਾ ਹੀ ਹੋਇਆ ਹੋਊਗਾ ਕਿਉਂਕਿ ਜਿੰਨਾ ਸਰਕਾਰ ਦਾ ਦਬਾਅ ਹੈ ਆਰ ਬੀ ਆਈ ਦੇ ਉੱਤੇ, ਐਸ ਬੀ ਆਈ ਦੇ ਉੱਤੇ, ਐਲ ਆਈ ਸੀ ਦੇ ਉੱਤੇ ਤੇ ਰੈਗੂਲੇਟਰੀ ਅਥਾਰਟੀਆਂ ਦੇ ਉੱਤੇ ਉਹਦੇ ਮੁਤਾਬਕ, ਕਿਉਂਕਿ ਇਸ ਵੇਲੇ ਅਡਾਨੀ ਤਾਂ ਦਾਅ ਤੇ ਲੱਗਿਆ ਹੀ ਹੋਇਆ ਕੁਵਾੜਾ ਜੀ, ਉਹਦਾ ਤਾਂ ਕੋਈ ਰੌਲਾ ਨੀ ਹੈ। ਉਹ ਤਾਂ ਇਹੋ ਜਿਹੇ ਤਾਂ 20 ਇੱਥੇ ਆਏ ਤੇ 20 ਇੱਥੋਂ ਚਲੇ ਗਏ, ਪਤਾ ਨੀ ਕਿੰਨਿਆਂ ਨੇ ਦੇਸ਼ ਨੂੰ ਲੁੱਟਿਆ ਤੇ ਕੀ ਕੁਛ ਕੀਤਾ, ਆ ਕਿੰਨੇ ਬਾਹਰ ਬੈਠੇ ਨੇ ਕਿਉਂਕਿ ਪਿੱਛੇ ਜੇ ਜਿਹੜਾ ਸੰਪਰਕ ਸਰਲ ਹੈ ਸਾਡਾ ਆਸਵਾਸ ਵਿਅੰਗਕਾਰ ਹੈ ਉਹਦੇ ਉਹਨੇ ਇੱਕ ਵਾਰੀ ਕਿਹਾ ਸੀ ਵੀ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ ਵੀ ਨਾ ਖਾਊਂਗਾ ਨਾ ਖਾਣੇ ਦੂੰਗਾ, ਹੈ ਉਹ ਕਹਿੰਦਾ ਵੀ ਬਿਲਕੁਲ ਨਾ ਖਾਣਾ ਨਾ ਖਾਣ ਦੇਣਾ, ਪੈਕ ਕਰਾ ਕੇ ਲੈ ਜਾਓ, ਕਹਿੰਦਾ ਬਾਹਰ ਚਲੇ ਜਾਓ ਪੈਕ ਕਰਾ ਕੇ ਚੱਕ ਲੈ ਜਾਓ। ਤੇ ਇਹ ਵੀ ਮੈਨੂੰ ਲੱਗਦਾ ਹੁਣ ਪੈਕ ਕਰਾ ਕੇ ਭੱਜੂਗਾ ਕਿਉਂਕਿ ਪਹਿਲਾਂ ਨੀਰਵ ਮੋਦੀ ਹੁਣ ਬੈਠੀ ਹੈ ਨਾ ਬਾਹਰ, ਮਾਲੀਆ ਚਲਾ ਗਿਆ, ਨੀਰਵ ਮੋਦੀ ਚਲਾ ਗਿਆ, ਚੌਕਸੀ ਚਲਾ ਗਿਆ, ਕਿੰਨੇ ਜਿਹੜੀ ਜਿਹੜੀ ਤੁਸੀਂ ਗੱਲ ਕਰਦੇ ਹੋ ਆਮ ਆਦਮੀ ਪਾਰਟੀ ਦੇ ਉਸ ਮਾਮਲੇ ਦੀ ਵੀ ਅਡਾਨੀਆਂ ਦੇ ਖਿਲਾਫ਼ ਗਲਤ ਮਤਲਬ ਪਾ ਕੇ ਕੇਜਰੀਵਾਲ ਨੇ ਬੜੇ ਬਿਆਨ ਦਿੱਤੇ, ਪਰ ਤੁਹਾਨੂੰ ਯਾਦ ਹੋਊ ਇੱਕ ਹੋਰ ਗੱਲ ਬਈ ਜਦੋਂ ਸਰਕਾਰ ਬਣੀ ਸੀ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਕਾਂਗਰਸ ਦੇ ਸਮਰਥਨ ਨਾਲ ਸਰਕਾਰ ਬਣੀ ਸੀ ਕੁਛ ਦਿਨ ਚੱਲੀ ਸਰਕਾਰ ਬਣਾਈ ਸੀ ਜਿਹੜੀ ਕੁਛ ਦਿਨ ਚੱਲੀ ਸੀ ਤਾਂ ਮੈਨੂੰ ਯਾਦ ਆਉਂਦਾ ਵੀ ਉਦੋਂ ਜਿਹੜੀ ਭ੍ਰਿਸ਼ਟਾਚਾਰ ਰੋਕੂ ਜਿਹੜੀ ਸੀ ਨਾ ਇੱਕ ਏਜੰਸੀ ਦਿੱਲੀ ਸਰਕਾਰ ਦੀ ਜਿਵੇਂ ਵਿਜੀਲੈਂਸ ਆ ਪੰਜਾਬ ਸਰਕਾਰ ਦੀ ਨਾ ਬਿਲਕੁਲ ਇਸੇ ਤਰ੍ਹਾਂ ਦੀ ਵਿਜੀਲੈਂਸ ਦਿੱਲੀ ਸਰਕਾਰ ਦੀ ਤਾਂ ਉਦੋਂ ਅਡਾਨੀ ਦੇ ਖਿਲਾਫ ਤੇ ਅੰਬਾਨੀਆਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕਰਨ ਦੀ ਚਰਚਾ ਬਹੁਤ ਹੋਈ ਸੀ ਇਹਦਾ ਇਹਦਾ ਨਾਂ ਲੈ ਕੇ ਹੀ ਇਸੇ ਨਾਂ ਹੇਠ ਅਗਲੀ ਚੋਣ ਜਿੱਤਿਆ ਸੀ ਮਤਲਬ ਵਾਲਾ ਭਾਈ ਕੇਜਰੀਵਾਲ ਹਾਂ ਉਹ ਕਹਿੰਦਾ ਵੀ ਕਿਸੇ ਨੇ ਅੱਜ ਤਾਈਂ ਹਿੰਮਤ ਕੀਤੀ ਬਈ ਅਡਾਨੀ ਤੇ ਮੁਕੇਸ਼ ਅੰਬਾਨੀ ਤੇ ਅਡਾਨੀ ਦੇ ਖਿਲਾਫ਼ ਸਿੱਧੇ ਤੌਰ ਤੇ ਕੋਈ ਐਫ ਆਈ ਆਰ ਦਰਜ ਹੋਈ ਹੋਵੇ, ਕਹਿੰਦਾ ਮੈਂ ਕਰਕੇ ਦਿਖਾਈ ਆ ਤੇ ਮੈਂ ਇਹਦੀ ਜਾਂਚ ਵੀ ਕਰੂੰਗਾ। ਉਹ ਵੱਖਰੀ ਗੱਲ ਆ ਵੀ ਜਿਹੜੀ ਉਹ ਜਿਹੜੀ ਵਿਜੀਲੈਂਸ ਸੀਗੀ ਉਹ ਦਿੱਲੀ ਦੀ ਉਹ ਵਿਜੀਲੈਂਸ ਫਿਰ ਬਾਅਦ ਚ ਇਹ ਤੋਂ ਖੋਲੀ ਸ੍ਰੀ ਉਹ ਰਾਜਪਾਲ ਨੇ ਸਿੱਧੀ ਆਪਣੇ ਹੱਥ ਚ ਲੈ ਲਈ, ਉਹਦਾ ਅਖਤਿਆਰ ਮੁੱਖ ਮੰਤਰੀ ਤੋਂ ਖੋਲਿਆ ਗਿਆ ਤੇ ਉਹ ਹੁਣ ਇਸੇ ਨਾਂ ਤੇ ਹੀ ਬਚਦੇ ਆਉਂਦੇ ਨੇ ਬਈ ਅਸੀਂ ਤਾਂ ਜੀ ਤਿਆਰ ਸੀ ਇਹਦੇ ਖਿਲਾਫ਼ ਜਾਂਚ ਕਰਾਉਣ ਨੂੰ, ਸਾਡੇ ਹੱਥ ਹੀ ਬੰਨਤੇ ਨੇ ਕੇਂਦਰ ਦੀ ਸਰਕਾਰ ਨੇ ਤੇ ਐਲ ਜੀ ਨੇ, ਤਾਂ ਕਰਕੇ ਕਹਿੰਦੇ ਲੱਗਦੇ ਆ ਰਹੇ ਜੀ। ਜੀ ਗੱਲ ਸਾਹਿਬ ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਮਗਰੋਂ ਤੁਸੀਂ ਜ਼ਿਕਰ ਕੀਤਾ ਜੀ ਪ੍ਰਧਾਨ ਮੰਤਰੀ ਮੋਦੀ ਤੇ ਵਿਦੇਸ਼ ਮੰਤਰੀ ਜੈ ਸ਼ੰਕਰ ਦਾ, ਉਹਨਾਂ ਨੂੰ ਭੇਜਦੇ ਹਾਂ ਵਿਦੇਸ਼ਾਂ ਦੇ ਵਿੱਚ, ਦੇਖਦੇ ਹਾਂ ਕਿਹੜੇ ਕਿਹੜੇ ਦੇਸ਼ਾਂ ਦਾ ਦੌਰਾ ਕਰਦੇ ਨੇ, ਅੰਬਾਨੀਆਂ ਤੇ ਅਡਾਨੀਆਂ ਨੂੰ ਕਿਵੇਂ ਬਚਾਉਂਦੇ ਨੇ। ਥੋੜ੍ਹੀ ਜਿਹੀ ਬ੍ਰੇਕ ਤੋਂ ਮਗਰੋਂ ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਜੇ ਬੰਦੇ ਨੇ ਫੈਮਿਲੀ ਫੰਕਸ਼ਨ ਕਰਨਾ ਹੋਵੇ ਤਾਂ ਕਿੱਥੇ ਕਰੇ। ਸਿੰਪਲ ਹੈ ਜੀ, ਬਿਗ ਬਾਜ਼ਾਰ ਪਲਾਜ਼ਾ। ਤੇ ਜੇ ਗਰੋਸਰੀ ਲੈਣੀ ਹੋਵੇ ਤਾਂ
बिग बाजार प्लाजा ते जे ज्वेलरी लेनी होवे बिग बाजार प्लाजा ते जे दिल करे इंडियन फूड खान दा सिंपल है जी बिग बाजार प्लाजा मेनू तो यकीन ही नहीं होंदा कि बिग बाजार प्लाजा च इना कुछ मिल सकता मिलूगा जी मिलूगा 100% मिलूगा इंडियन एप्लस इंडियाना दे लोकां दे नेड़े खुल गया है बिग बाजार प्लाजा लोकां दी नीड्स नु मुख रखदे होए बिग बाजार प्लाजा च है ब्लू डायमंड बैंक्वेट हॉल जिथे तुसी कर सकदे हो 600 तो वध दी गैदरिंग मैरिज फंक्शन बर्थडे पार्टीज कॉर्पोरेट इवेंट नाल ही एंजॉय कर सकदे हो इंडियन फूड ओ भी वाजिब रेटा ते बिग बाजार प्लाजा दे कौर मॉडर्न ज्वेलरी तो तुसी बाय कर सकदे हो पार्टी वेयर अते डेली वेयर ज्वेलरी ओ भी अमेजिंग प्राइस ते फैमिली दियां ग्रोसरी नीड्स नु मुख रखदे होए बिग बाजार प्लाजा तो तुसी बाय कर सकदे हो इंडियन ग्रोसरी स्वीट्स रॉ मीट अते मैरिनेटेड मीट बिग बाजार प्लाजा दे लीकर स्टोर तो तुसी बाय कर सकदे हो किसी भी ब्रांड दी लीकर या कोई भी ड्रिंक जदों गल होवे पंजाबियां दी तां ट्रकां वाले वीरां नु किद्दां भुल्लिया जा सकदा है ट्रकां वाले वीर बिग बाजार प्लाजा दी किचन तो फ्रेश खाना खा भी सकदे ने अते पैक करवा के नाल भी ले जा सकदे ने बिग बाजार प्लाजा च जल्द ओपन होने जा रहा है मेला इंडियन फाइन डाइनिंग रेस्टोरेंट जिथे तुसी एंजॉय कर सकदे हो डिलीशियस इंडियन फूड ओ भी बेस्ट प्राइस च बिग बाजार प्लाजा कैटरिंग दी सर्विस भी प्रोवाइड करदा है सो फैमिली फंक्शंस अते कॉर्पोरेट इवेंट्स लई हमेशा याद रखो बिग बाजार प्लाजा बिग बाजार प्लाजा च ब्लू डायमंड बैंकेट हॉल च कॉल करन लई नंबर नोट कर लो 317-406-9924 317-406-9924 बिग बाजार तो इंडियन ग्रोसरी स्वीट्स या कैटरिंग सर्विस लई नंबर नोट कर लो 317-640-2400 317-640-2400 बिग बाजार प्लाजा दा पता नोट कर लो नियर 465 एमर्सन एक्सिट 5425 ईस्ट थॉमसन रोड इंडियन एप्लस इंडियाना 46237 ਗਿੱਲ ਸਾਹਿਬ ਜੀ ਅਗਲੀ ਗੱਲ ਜਿਵੇਂ ਕਿ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅਤੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਵਿਦੇਸ਼ੀ ਦੌਰਿਆਂ ਦੇ ਉੱਤੇ ਝੜੀ ਲਾਤੀ ਉਹਨਾਂ ਨੇ ਕਰੋੜਾਂ ਰੁਪਈਏ ਨੇ ਜਿਹੜੇ ਕਹਿੰਦੇ ਉਡਾਏ ਨੇ ਉਹ ਭਾਰਤੀਆਂ ਦੇ ਨੇ ਜਾਂ ਅੰਡਾਨੀਆਂ ਅੰਬਾਨੀਆਂ ਦੇ ਨੇ ਉਹ ਭਾਰਤੀਆਂ ਦੇ ਨੇ ਇਹ ਸਰਕਾਰੀ ਖਰਚੇ ਦਾ ਵੇਰਵਾ ਰਾਜ ਸਭਾ ਦੇ ਵਿੱਚ ਇੱਕ ਲਿਖਤੀ ਜਵਾਬ ਦੇ ਵਿੱਚ विदेश राज मंत्री वी मुरलीधरन ने दिता एस जयशंकर विदेश मंत्री ने लेकिन उन्होंने सहायक ने जेडे राज मंत्री वी मुरलीधरन उन्होंने लिखती तौर पर एक जवाब सबमिट किया राज्यसभा जिदे च उन्होंने ये गल कही भी प्रधानमंत्री नरेंद्र मोदी 2019 तो लैके हम तक कोरोना काल तो बाद कोरोना काल के दौरान कोरोना काल के दौरान तो चलो इन्होंने कई दौरे रद्द भी हो गए लेकिन कोरोना काल मुकने तो बाद भी 21 दौरे करते प्रधानमंत्री 21 दौरे प्रधानमंत्री ने गए विदेशों के इन्होंने दौरों के उत्ते 22,76,00,000 रुपया खर्चा 22,76,00,000 कले प्रधानमंत्री का दौरा यह लिखी जवाब आया तो राष्ट्रपति ने 8 विदेश दौरे किए उन्होंने उत्ते 6,24,00,000 तो वध भी रकम खर्ची गई तो जी उन्होंने अगली गल दसी बी केंद्र सरकार ने जो राष्ट्रपति वाले उसका पूरा वेरवा भी आ गया सही रकम भी आ गई मेरे को चलते चलते ₹6,24,31,24,31,34,24 जी ये राष्ट्रपति के दौरे का खर्चा है तो प्रधानमंत्री के दौरे का भी पूरा बिरबा आ गया 22,76,76,934 किन्ने समय च किया है विदेश मंत्री जी 19 तो बाद जी कोरोना तो बाद अच्छा अच्छा ठीक है हम कोरोना कोरोना तो बाद जेडे जे कि गल करिए सर ही लग जू कम मैं सोच यह तो सिर्फ 2019 तो हाँ यह तो कोरोना काल तो बाद का कम उधर जेडे साडे विदेश मंत्री ने घट उन्होंने भी नहीं की प्रधानमंत्री को क्रॉस करने की थोड़ी जी कसर रह गई उन्होंने 86 विदेशी दौरे प्रधानमंत्री ने 21 विदेशी दौरे करके 22,76,00,000
76,934 खर्चे ते विदेश मंत्री एस जयशंकर ने 86 विदेशी दौरे किए ने इस दौरान। क्या बात है, 2019 तों बाद के सारे ये सारे जिहड़े मैं वेरवे तुहाडे नाल साझे कर रहे हैं ये 2019 तों बाद दे ने, पहले नहीं है। 2019 तों बाद तुसीं देखो भी 86 दौरे विदेश मंत्री कर गए ते इहने भी प्रधानमंत्री मोदी नाल थोड़ा जिहा घट खर्चा किया, 20,87,01,475 रुपए इन्ने पैसे एस जयशंकर ने उड़ाए ने। तो मैं थोड़ा तुम जो शुरू के यह सवाल पूछा कि भई ये अडानिया ने पैसे या देश का पैसा सी, ये तो पैसा सी देश का। अच्छा, तो जिहड़ी सब तो मशहूर फोटो आ प्रधानमंत्री की हथ हिलाउंदे जी ते ਉਹ ਜਹਾਜ਼ ਦੀ ਤਾਕੀ ਨੂੰ ਇੱਕ ਹੱਥ ਜਹਾਜ਼ ਦੀ ਤਾਕੀ ਨੂੰ ਪਾਇਆ ਹੋਇਆ ਤੇ ਦੂਜਾ ਹੱਥ ਹਿਲਾ ਕੇ ਬਿਲਕੁਲ ਬਿਲਕੁਲ ਖੱਬਾ ਹੱਥ ਹਿਲਾ ਕੇ ਉਹ ਥੱਲੇ ਖੜੇ ਲੋਕਾਂ ਨੂੰ ਬਾਏ ਬਾਏ ਕਰ ਰਹੇ ਨੇ, ਟਾਪ ਅਪ ਕਰ ਰਹੇ ਨੇ ਤੇ ਉਹ ਤਾਕੀ ਦੇ ਉੱਪਰਲੇ ਪਾਸੇ ਅਡਾਨੀ ਲਿਖਿਆ ਹੈ। ਇਹ ਤਸਵੀਰ ਸਭ ਤੋਂ ਮਸ਼ਹੂਰ ਹੋਈ ਹੈ ਪ੍ਰਧਾਨ ਮੰਤਰੀ ਜੀ ਜੀ ਜਦੋਂ ਜੀ ਉਹ ਅਡਾਨੀ ਦੇ ਅਡਾਨੀ ਦੇ ਜਹਾਜ਼ ਦੀ ਮਸ਼ਹੂਰੀ ਲਈ ਹੋਈ ਉਹ ਹੱਥ ਲਾਇਆ ਸੀ ਤੇ ਇਹ ਜਿਹੜਾ 35 ਕਰੋੜ ਰੁਪਈਆ ਥੋੜਾ ਜੀ ਸੋਰੀ 700 ਕਰੋੜ ਰੁਪਈਆ 700 ਕਰੋੜ ਰੁਪਈਆ 700 ਕਰੋੜ ਰੁਪਈਆ ਚੋਣਾਂ ਦੇ ਦੌਰਾਨ ਅਡਾਨੀ ਸਮੂਹ ਵੱਲੋਂ ਪ੍ਰਧਾਨ ਮੰਤਰੀ ਦੇ ਦੌਰੇ ਦੇ ਉੱਤੇ ਖਰਚ ਕੀਤਾ ਗਿਆ ਸੀ ਜਿਹੜਾ ਜਹਾਜ਼ ਦਾ ਖਰਚਾ। ਅੱਛਾ, ਤੇ 6 ਮਹੀਨੇ ਦੇ ਅੰਦਰ ਅੰਦਰ ਉਹ 700 ਕਰੋੜ ਨੂੰ 3500 ਕਰੋੜ ਕਰਕੇ ਕਮਾ ਲਿਆ ਗਿਆ ਸੀ। ਸਰਕਾਰ ਬਣ ਤੋਂ 6 ਮਹੀਨੇ ਦੇ ਅੰਦਰ ਅੰਦਰ ਜਿਹੜੀ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਵੀ ਦੁਨੀਆਂ ਦੀ ਕਿਹੜੀ ਐਸੀ ਬੈਂਕ ਆ, ਕਿਹੜਾ ਐਸਾ ਕਾਰੋਬਾਰ ਆ ਜਿਹੜਾ 6 ਮਹੀਨਿਆਂ ਚ ਤੁਹਾਡੇ ਪੈਸੇ ਨੂੰ 5 ਗੁਣਾ ਵਧਾ ਦੇਵੇ। ਲੋਕ ਤਾਂ ਜੇ ਬੈਂਕ ਦੇ ਵਿੱਚ FD ਵੀ ਕਰਾਉਣ ਤਾਂ ਹੁਣ 9 ਜਾਂ 10 ਸਾਲਾਂ ਦੇ ਵਿੱਚ ਰੁਪਈਏ ਡੁੱਬਣੇ ਹੁੰਦੇ ਨੇ, ਬਲਕਿ 10 ਸਾਲਾਂ ਦੇ, ਹੁਣ ਤਾਂ 11 ਕਰਾਉਣ ਲੱਗ ਗਏ। ਜਿਹੜੇ ਪਹਿਲਾਂ ਅੱਗੇ ਸਾਡੇ ਬਜ਼ੁਰਗ ਜਿਹੜੇ ਹੁੰਦੇ ਸੀ ਉਹ FD ਕਰਾ ਕੇ ਬੜੇ ਖੁਸ਼ ਹੁੰਦੇ ਸੀ ਕਿ 5 ਸਾਲਾਂ 'ਚ ਦੁੱਗਣੇ ਹੋ ਜਾਣੇ ਆ, 5 ਸਾਲਾਂ 'ਚ ਦੁੱਗਣੇ ਹੋ ਜਾਣੇ ਆ, ਉਹਨੂੰ 5 ਸਾਲਾਂ ਕੰਮ ਨਿਬੜਦਾ, ਹੁਣ 11 ਸਾਲਾਂ 'ਚ ਦੁੱਗਣੇ ਹੁੰਦੇ ਨੇ ਤੇ ਜਦ ਤਾਈਂ ਉਹ ਪੈਸੇ ਮੂੰਹ ਮਿੱਟੀ ਕਰ ਜਾਂਦੇ ਨੇ ਕਿਉਂਕਿ ਉਹਦੀ ਕੀਮਤ ਖਰੀਦ ਲੈਂਦੇ। ਪਰ ਐਸਾ ਬਿਜ਼ਨਸ ਦੇਖੋ, ਐਸਾ ਦਾਅ ਦੇਖੋ ਅਡਾਨੀ ਨੇ ਲਾਇਆ ਵੀ ਪ੍ਰਧਾਨ ਮੰਤਰੀ ਦੇ ਉੱਤੇ 700 ਕਰੋੜ ਖਰਚ ਕੇ 3500 ਕਰੋੜ ਬਣਾ ਲਿਆ ਵਿਦ ਇਨ 6 ਮੰਥ। ਸਭ ਤੋਂ ਪਹਿਲੀ ਗੱਲ, ਬਰਤਾਨੀਆ ਸਰਕਾਰ ਵੱਲੋਂ BBC ਨੂੰ ਆਜ਼ਾਦ ਮੀਡੀਆ ਕਰਾਰ ਦਿੱਤਾ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਗੁਜਰਾਤ ਦੰਗਿਆਂ 'ਤੇ ਬਣੀ ਜਿਹੜੀ ਦਸਤਾਵੇਜੀ ਸੀ ਉਹਦੇ ਮਾਮਲੇ 'ਤੇ ਅੱਜ ਬਰਤਾਨੀਆ ਸਰਕਾਰ ਨੇ BBC ਦਾ ਬਚਾਅ ਕਰਦਿਆਂ BBC ਨੂੰ ਆਜ਼ਾਦ ਮੀਡੀਆ ਦੱਸਿਆ। ਦੂਜੇ ਪਾਸੇ ਭਾਰਤ ਦੇ ਵਿੱਚ ਪੱਤਰਕਾਰ ਸਿਦਕ ਕੰਪਨ UP ਦੀ ਜੇਲ੍ਹ 'ਚੋਂ ਰਿਹਾ ਹੋਇਆ ਤਕਰੀਬਨ ਜਿਹੜਾ ਕਿ 2.5 ਸਾਲ ਤੋਂ ਮਗਰੋਂ ਜਿਹੜਾ 2.5 ਸਾਲ ਜੇਲ੍ਹ 'ਚ ਕਿੰਨਾ ਫਰਕ ਹੈ ਜੀ ਇੱਥੇ ਦੇ ਵੀ ਕਿੰਨਾ ਕੁ ਮੀਡੀਆ ਆਜ਼ਾਦ ਜੇ ਆਪਾਂ ਦੂਜੇ ਦੇਸ਼ਾਂ 'ਚ ਕਹੀਏ ਕਿੰਨਾ ਆਜ਼ਾਦ ਭਾਰਤ 'ਚ ਜੀ। ਕਹਿਣਾ ਜੀ ਦੇਖੋ ਗੱਲ ਇਹ ਆ ਵੀ ਜਿਹੜੇ ਰਿਸ਼ੀ ਸੁਨਕ ਹੈਗੇ ਨੇ ਪ੍ਰਧਾਨ ਮੰਤਰੀ ਬਰਤਾਨੀਆ ਦੇ ਨਵੇਂ ਬਣੇ ਨੇ, ਉਹਨਾਂ ਨੇ ਇਸੇ ਹਫ਼ਤੇ ਦੇ ਸ਼ੁਰੂ 'ਚ ਸੰਸਦ ਦੇ ਵਿੱਚ ਵਿਦੇਸ਼ ਮੰਤਰ ਜੇਮਸ ਕਲੀਵਰਲੀ ਨੇ ਇਹ ਗੱਲ ਕਹੀ ਆ ਵੀ ਇਹ ਜਿਹੜਾ BBC ਆ ਇਹ ਭਾਈ ਆਜ਼ਾਦ ਮੀਡੀਆ ਵਾ, ਅਸੀਂ ਇਹਨੂੰ ਕੁਛ ਨਹੀਂ ਕਹਿ ਸਕਦੇ। ਜੇ ਉਹਨਾਂ ਨੇ ਕੋਈ ਰਿਪੋਰਟ ਛਾਪੀ ਆ ਤਾਂ ਉਹਦੇ ਲਈ ਉਹ ਜ਼ਿੰਮੇਵਾਰ ਨੇ, ਜੇ ਕੋਈ ਉਹਨਾਂ ਨੇ ਗਲਤ ਰਿਪੋਰਟ ਛਾਪੀ ਆ ਤਾਂ ਸਰਕਾਰ ਨੂੰ ਕੁਛ ਕਰ ਸਕਦੀ, ਤੁਸੀਂ ਉਹਨਾਂ ਦੇ ਖਿਲਾਫ਼ ਅਦਾਲਤ ਦਾ ਦਰਵਾਜ਼ਾ ਖੜਕਾ ਸਕਦੇ ਹੋ, ਹੋਰ ਜੋ ਕਰਨਾ ਉਹ ਕਰ ਸਕਦੇ ਹੋ, ਲੇਕਿਨ ਸਰਕਾਰ ਉਹਨਾਂ ਦੀ ਬਾਂਹ ਨਹੀਂ ਮਰੋੜ ਸਕਦੀ, ਸਰਕਾਰ ਨਹੀਂ ਉਹਨਾਂ ਦੀ ਬਾਂਹ ਮਰੋੜ ਸਕਦੀ, ਇਹ ਉਹਨਾਂ ਨੇ ਸਾਫ਼ ਸਾਫ਼ ਕਿਹਾ। ਪਰ ਭਾਰਤ ਦੇ ਵਿੱਚ ਆਪਾਂ ਪਿਛਲੇ 2-3 ਮਿੰਟ ਤੋਂ ਲਗਾਤਾਰ ਹੀ ਚਰਚਾ ਕਰਦੇ ਆ ਰਹੇ ਹਾਂ। ਕੱਲ੍ਹ ਅਸੀਂ ਵੀ ਆਪਣੇ ਹਲਕੇ ਦੇ ਜਿਹੜੇ ਸਾਡੇ ਮੁਕਤਸਰ ਹਲਕਾ ਫਤਿਹਗੜ੍ਹ ਸਾਹਿਬ ਤੋਂ ਸੰਸਦ ਮੈਂਬਰ ਨੇ ਡਾਕਟਰ ਅਮਨ ਸਿੰਘ, ਉਹਨਾਂ ਨੂੰ ਉਹਨਾਂ ਨਾਲ ਸੰਪਰਕ ਕੀਤਾ ਸੀ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜਾ ਵੀ ਕੋਈ ਮੰਗ ਪੱਤਰ ਜਾਂ ਕੋਈ, ਅਸੀਂ ਉਹਨੂੰ ਕਹਿੰਦੇ ਖੁੱਲ੍ਹਾ ਖਾਤਾ ਸੀ
ਸਾਡੇ ਆਲ ਇੰਡੀਆ ਦੇ ਪ੍ਰੈਜ਼ੀਡੈਂਟ ਨੇ ਕੇ ਸ਼੍ਰੀਨਿਵਾਸਨ ਤੇ ਬਲਵਿੰਦਰ ਜੰਮੂ ਜੀ, ਤੇ ਉਹਨਾਂ ਦਾ ਇੱਕ ਖੁੱਲ੍ਹਾ ਖੱਤ ਤੁਹਾਨੂੰ ਦੇਣਾ ਵਾ, ਤੇ ਉਹ ਦੱਸੋ ਅਸੀਂ ਕਿੱਥੇ ਲਈਏ। ਉਹਨੇ ਕਿਹਾ ਕੋਈ ਗੱਲ ਨੀ, ਤੁਹਾਨੂੰ ਆਉਣ ਦੀ ਲੋੜ ਨੀ, ਮੈਂ ਆਪਣੇ ਬੇਟੇ ਨੂੰ ਭੇਜਦਾ ਵਾ ਜਿਹੜਾ ਹਲਕਾ ਇੰਚਾਰਜ ਵੀ ਆਇਆ ਕੁੜ ਦਾ, ਮੈਂ ਉਹਨੂੰ ਭੇਜਦਾ ਤੁਹਾਡੇ ਕੋਲ ਆਪ ਆ ਕੇ ਲੈ ਜਾਣਗੇ। ਫਿਰ ਉਹ ਕੱਲ ਆਪ ਆਏ ਤੇ ਉਹਨਾਂ ਨੇ ਸਾਡੇ ਤੋਂ ਉਹ ਪੱਤਰ ਪ੍ਰਾਪਤ ਕੀਤਾ ਜਿਹਦੇ ਚ ਅਸੀਂ ਇਹ ਗੱਲ ਕਹੀ ਆ ਵੀ ਭਾਰਤ ਸਰਕਾਰ ਜਿਹੜੀ ਹੈ ਨਾ ਉਹ ਹੁਣ ਬਿਲਕੁਲ ਜਿਹੜਾ ਜੂਨ 1975 ਵਾਲਾ ਦਾ ਜਿਹੜਾ ਇੰਦਰਾ ਗਾਂਧੀ ਨੇ ਕਿਸੇ ਵੇਲੇ ਖੇਡਿਆ ਸੀ ਤੇ ਉਹਨੂੰ ਉੱਠਾ ਪੈ ਗਿਆ ਸੀ ਤੇ ਬੜਾ ਮਹਿੰਗਾ ਸੌਦਾ ਉਹਨੇ ਕਰ ਲਿਆ ਸੀ ਉਹ, ਤੇ ਉਹ ਬਿਲਕੁਲ ਸੇਮ ਤਰੀਕਾ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਪਣਾ ਲਿਆ। ਉਦੋਂ ਵੀ PIB ਨੂੰ ਉਦੋਂ ਚਲੋ IT ਐਕਟ ਹੈ ਤਾਂ ਬੜਾ ਪੁਰਾਣਾ, ਲੇਕਿਨ ਉਦੋਂ ਇਹ IT ਐਕਟ ਉਸ ਤਰੀਕੇ ਦਾ ਨਹੀਂ ਸੀ। ਉਦੋਂ ਇਹਨਾਂ ਨੇ ਆਰਡੀਨੈਂਸ ਜਾਰੀ ਕਰਕੇ ਇੰਦਰਾ ਗਾਂਧੀ ਨੇ ਇਸ ਤਰ੍ਹਾਂ ਦਾ ਹੀ ਫੈਸਲਾ ਕੀਤਾ ਸੀ, ਤੇ ਹੁਣ ਇੱਕ ਆਰਡੀਨੈਂਸ ਜਾਰੀ ਕਰਕੇ ਜਿਹੜੇ IT ਐਕਟ ਹੈ ਉਹਦੇ ਚ ਕੁਛ ਸੋਧਾਂ ਕੀਤੀਆਂ ਨੇ ਜਿਹਦੇ ਤਹਿਤ, ਕਿਉਂਕਿ ਉਦੋਂ ਸੋਸ਼ਲ ਮੀਡੀਆ ਤਾਂ ਹੁੰਦਾ ਹੀ ਨਹੀਂ ਸੀ ਇੰਦਰਾ ਗਾਂਧੀ ਮਿਲੇ 1975 ਚ, ਹੁਣ ਸੋਸ਼ਲ ਮੀਡੀਆ ਹੈਗਾ ਤੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹਨਾਂ ਦੇ ਉੱਤੇ ਕੋਈ ਵੀ ਖ਼ਬਰ ਕੋਈ ਪੱਤਰਕਾਰ ਪਾਵੇ, ਕੋਈ ਮੀਡੀਆ ਸਮੂਹ ਪਾਵੇ, ਕੋਈ ਅਖ਼ਬਾਰ ਪਾਵੇ, ਕੋਈ ਹੋਰ ਕੋਈ ਵੀ ਪਾਵੇ, ਉਹਨੂੰ ਰੋਕਣ ਦਾ, ਉਹਨੂੰ ਹਟਾ ਦੇਣ ਦਾ, ਉਹਦੇ ਤੇ ਕਾਰਵਾਈ ਕਰਨ ਦਾ ਅਧਿਕਾਰ PIB ਨੂੰ, ਪਬਲਿਕ ਇਨਫੋਰਮੇਸ਼ਨ ਬਿਊਰੋ, ਜਿਹਦਾ ਕੰਮ ਸਰਕਾਰ ਦੇ ਪ੍ਰੈਸ ਬੋਰਡ ਲੋਕਾਂ ਤੱਕ ਲੈ ਕੇ ਜਾਣੇ ਨੇ, ਉਹਨੂੰ ਦੇਤਾ, ਜਿਹੜਾ ਕਿ ਇੱਕ ਕਿਸਮ ਦਾ ਚੋਰ ਬੋਰੀ ਦੇ ਰਾਹੀਂ ਮੀਡੀਆ ਦੇ ਉੱਤੇ ਸੈਂਸਰਸ਼ਿਪ ਲਾਈ ਗਈ। ਇਹਦੇ ਖਿਲਾਫ ਅਸੀਂ ਕੱਲ੍ਹ ਮੰਗ ਪੱਤਰ ਦਿੱਤਾ। ਤਾਂ ਹੁਣ ਭਾਰਤ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਰੋਜ਼ ਇਹ ਕੁਛ ਹੁੰਦਾ, ਪਰ ਬਰਤਾਨੀਆ ਦੀ ਸਰਕਾਰ ਨੇ ਸਾਡੀ ਸਰਕਾਰ ਨੂੰ ਸਾਫ਼ ਸਾਫ਼ ਕਹਿ ਦਿੱਤਾ। ਹੁਣ ਗੱਲ ਕਰਦੇ ਹਾਂ ਕੱਪਨ ਦੀ, ਜਿਹੜੇ ਸਦੀ ਕੱਪਨ ਹੈਗੇ ਸਾਡੇ ਪੱਤਰਕਾਰ ਕਿਰਨ, ਉਹ 28 ਮਹੀਨੇ ਬਾਅਦ, ਹਾਂ ਸਦੀ ਕੱਪਨ ਉਹਨਾਂ ਦਾ ਨਾਂ ਹੈ, ਕਿਉਂਕਿ ਇਹਦੀ ਪ੍ਰੋਨਾਂਸੀਏਸ਼ਨ ਕਈ ਹੋ ਸਕਦਾ ਮੈਂ ਵੀ ਕਿਤੇ ਗਲਤ ਕਰ ਦਿੰਦਾ, ਪਰ ਸਾਡੀ ਪ੍ਰੋਨਾਂਸੀਏਸ਼ਨ ਵੀ ਠੀਕ ਨਹੀਂ ਸੀ। ਉਹਨਾਂ ਦਾ ਪੂਰਾ ਨਾਂ ਸਦੀ ਕੱਪਨ, ਪੂਰਾ ਇਹ ਸਹੀ ਨਾਂ ਹੈ ਉਹਨਾਂ ਦਾ, ਸਦੀ ਕੱਪਨ ਹੈ ਜਾਂ ਕੱਪਲ ਹੈ, ਸਦੀ ਐਲ ਹੈ ਜਾਂ ਐਨ, ਕੱਪਨ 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 ਨਹੀਂ ਕੱਪਲ ਕੱਪਨ ਕੱਪਲ, ਮੇਰੇ ਕੋਲ ਕੰਪਨ ਮੈਨੂੰ ਕੱਪਲ ਹੈ ਸਹੀ ਨਾਂ। 28 ਮਹੀਨੇ ਬਾਅਦ ਉਹ ਰਿਹਾ ਹੋਏ ਨੇ, 28 ਮਹੀਨੇ ਬਾਅਦ ਉਹ ਜੇਲ੍ਹ ਤੋਂ ਬਾਹਰ ਆਏ ਨੇ। ਜ਼ਮਾਨਤ ਹੋਣ ਤੋਂ ਬਾਅਦ ਵੀ ਕਹਿਣਾ ਵੀ ਦੇਖੋ ਇਹ ਆ ਵੱਡਾ ਮਸਲਾ, ਜ਼ਮਾਨਤ ਹੋਣ ਤੋਂ ਬਾਅਦ ਵੀ 40 ਦਿਨ ਲੱਗ ਗਏ ਬਾਹਰ, ਜਦਕਿ ਕਾਨੂੰਨ ਮੁਤਾਬਕ ਜੇ ਅੱਜ ਜ਼ਮਾਨਤ ਦੇ ਆਰਡਰ ਸਰਕਾਰ ਨੇ ਕਰਤੇ ਨੇ ਨਾ ਸਾਰੀ ਹਾਈਕੋਰਟ ਦੇ, ਤਾਂ ਉਹਦੀ ਡਿਜੀਟਲ ਕਾਪੀ ਜਾਂਦੀ ਆ ਸਿੱਧੀ ਉੱਤੇ ਜੇਲਰ ਕੋਲੇ, ਜੇਲ੍ਹ ਸੁਪਰਡੈਂਟ ਕੋਲੇ, ਤੇ ਉਹਨੂੰ ਸ਼ਾਮ ਨੂੰ 6 ਵਜੇ ਜਦੋਂ ਹਾਜ਼ਰੀ ਲੱਗਦੀ ਹੈ ਬਾਕੀ ਕੈਦੀਆਂ ਦੀ, ਉਦੋਂ ਉਹਨੂੰ ਬਾਹਰ ਕੱਢਿਆ ਹੁੰਦਾ। ਕਿੰਨੇ ਜਮਾ ਯੂਪੀ ਦੀ, ਯੂਪੀ ਦੀ ਜੇਲ੍ਹ ਦੇ ਵਿੱਚ ਨਾ ਫਰਕ ਇੰਨਾ ਵੀ ਹੈ, ਯੂਪੀ ਦੀ ਜੇਲ੍ਹ ਹੋ ਗਿਆ ਗੱਲ ਆ ਵੱਡੀ, ਇਹ ਗੱਲ ਵੱਡੀ ਆ ਵੀ ਯੂਪੀ ਦੀ ਜੇਲ੍ਹ ਸੀ 40 ਦਿਨ ਜਨਮ ਦੀ ਦੂਰ ਮਹੀਨਾ, ਇਸ ਗੱਲ ਲਈ ਲਾਤਾ ਕਿ ਬਹਾਨਾ ਕੀ ਹੈ, ਕਹਿੰਦੇ ਵੀ ਜਿਹੜੇ ਤੇਰੇ ਦਸਤਾਵੇਜ਼ ਨੇ ਨਾ ਇਹ ਅਟੈਸਟਡ ਕਰਕੇ, ਹੁਣ ਯੂਪੀ ਦੇ ਵਿੱਚ ਉਹਦਾ ਤਾਂ ਕੋਈ ਰਿਸ਼ਤੇਦਾਰ ਨਹੀਂ ਹੈ, ਉਹਦਾ ਕੋਈ ਦੰਦਾ ਨਹੀਂ ਹੈ, ਜੇਲ੍ਹ ਉਹ ਕਿਤੇ ਬੈਠਾ ਵਾ ਤੇ ਹਾਈਕੋਰਟ ਕਿਤੇ ਹੋਰ ਹੈ, ਅਦਾਲਤ ਚ ਲੋਅਰ ਕੋਰਟ ਚ ਕੇਸ ਕਿਤੇ ਹੋਰ ਚੱਲਦਾ, ਤੇ ਇਸ ਜਿਹਨੂੰ ਆਪਾਂ ਪੰਜਾਬੀ ਚ ਹੁਣ ਕਹੀਏ ਗਧੀ ਗੇੜ, ਇਹ ਜਿਹੜਾ ਗਧੀ ਗੇੜ ਸੀ ਇਸ ਗਧੀ ਗੇੜ ਨੇ ਉਹਦੇ 40 ਦਿਨ ਬਰਬਾਦ ਕਰਤੇ, ਜਣ ਦੀ 1.5 ਮਹੀਨਾ ਜ਼ਮਾਨਤ ਹੋਣ ਤੋਂ ਬਾਅਦ ਵੀ ਬਾਹਰ ਆਉਣ ਨੂੰ ਲੱਗ ਗਿਆ। ਚਲੋ ਜੀ, ਪੱਤਰਕਾਰ ਸਦੀ ਕੱਪਨ ਤੇ 3 ਹੋਰ ਬੰਦਿਆਂ ਨੂੰ 2 ਅਕਤੂਬਰ 2020 ਦੇ ਵਿੱਚ ਹਾਥਰਸ ਜਾਂਦੇ ਸਮੇਂ ਗ੍ਰਿਫਤਾਰ ਕੀਤਾ ਗਿਆ ਸੀ, ਜਿੱਥੇ ਇੱਕ ਦਲਿਤ ਮੁਟਿਆਰ ਦੀ ਬਲਾਤਕਾਰ ਤੋਂ ਬਾਅਦ ਕਥਿਤ ਤੌਰ ਤੇ ਮੌਤ ਹੋਈ ਸੀ, ਤੇ ਉਸ ਲੜਕੀ ਦਾ ਅੱਧੀ ਰਾਤ ਨੂੰ ਮਾਪਿਆਂ ਦੀ ਸਹਿਮਤੀ ਬਿਨਾਂ ਪੈਟਰੋਲ ਪਾ ਕੇ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ। ਉਹਨਾਂ ਦੇ ਉੱਤੇ ਹਾਥਰਸ ਦੀ ਔਰਤ ਦੀ ਮੌਤ ਨੂੰ ਲੈ ਕੇ ਹਿੰਸਾ ਭੜਕਾਉਣ ਦੀ ਕੋਸ਼ਿਸ਼ ਕਰਨ ਦਾ ਦੋਸ਼ ਹੈ। ਹਜੇ ਉੱਥੇ ਪਹੁੰਚਿਆ ਵੀ ਨਹੀਂ ਸੀ, ਅਜੇ ਹਾਥਰਸ ਉੱਥੋਂ ਦੂਰ ਸੀ, ਕਹਿੰਦੇ ਵੀ ਇਹਨਾਂ ਨੇ ਜਾ ਕੇ ਉੱਥੇ ਹਿੰਸਾ ਭੜਕਾਉਣੀ ਹੈ, ਇਹ ਉੱਥੇ ਜਾ ਕੇ ਪਤਾ ਨੀ ਕੀ ਕਰੂਗਾ। ਇਸ ਨਾਂ ਦੇ ਉੱਤੇ ਕੱਪੜ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤੇ ਕੇਰਲ ਦੇ ਪੱਤਰਕਾਰ ਸਦੀਕ ਕੱਪੜ ਨੂੰ ਉੱਤਰ ਪ੍ਰਦੇਸ਼ ਦੀ ਜੇਲ੍ਹ ਤੋਂ ਜ਼ਮਾਨਤ ਤੇ ਹੁਣ ਰਿਹਾ ਕੀਤਾ ਬੁੱਧਵਾਰ ਨੂੰ, ਤੇ ਵਿਸ਼ੇਸ਼ PMLA ਪ੍ਰੀਵੈਂਸ਼ਨ ਆਫ ਮਨੀ ਲਾਂਡਰਿੰਗ ਐਕਟ, ਇਹਦੇ ਚ
अदालत ने एक एक लख रुपए दो जमानत पेश करने लिया तो पेश करने तो बाद जेल सुपरिंटेंडेंट जेलर जरा रजिंदर सिंह सी उन्हें सवेरे 9:15 बजे जेल तो रिहा किया पुलिस ने दोष लाया कि कप्पन के उत्ते पाबंदी शुदा पापूलर फ्रंट ऑफ इंडिया का संबंध ने गैर कानूनी गतिविधियां रोकू एक्ट जरा जिन्हों UAPA कहते हैं भारतीय दंडावली दिया बहुत सख्त धारावां ला के उसके दोष लाए गए थे हम इन दोषों के तहत उसके खिलाफ उत्तर प्रदेश की सैशन अदालत के विशेष अदालत केस चल रहे हैं उत्थे की साबित होगा की बाद की गल लेकिन कप्पन की पत्नी जब कल उदास चेहरे के नाल उड़ीक रही थी पर कप्पन अंदरों पूरा जाहो जलाल के अंदरों पूरा खुश निकलिया बाहर भाषा की उसकी भी प्रॉब्लम हैगी है साढ़े को उधर ही दक्षण के चाहे वह अंग्रेजी भी बोलना ता भी वह थोड़ी साढ़े वाले और जी लगती है पर उन्हें यह गल कही भी जो मैं हाथरस में जा रहा थी मेरे से दोष तो यह लाते भी मैं देशद्रोही हाँ 124 भी लगी है ना उसे कहना भी मेरे से दोष तो यह लाते भी मैं मनी लैंडिंग भी करता मैं होर भी करता UAPA भी लाता सारिया धारावं जिन्या क्या सीनियर सरकार को सारिया मेरे तो लाती है वो कहना भी मेरे को उस मैं उस दिन एक लैपटॉप से एक मोबाइल फोन से कुछ रुपये से मेरी जेब एदू बिना मेरे को कुछ भी नहीं हम कहना तुम लाओ हिसाब भी मैं उसे जाके कि हिंसा भड़का आपके लैपटॉप न आपके मोबाइल फोन न मैनू उसे कोई जानता भी नहीं मैं उसे रिपोर्टिंग लिए गया जो जे अखबार लिए काम करता मैं काफी कोशिश की मेरे तो वह नाम पढ़िया नहीं गया तो उन्होंने नाम बड़ा अजीब जहा था इस करके मैं सॉरी मैं वह नाम नहीं लेता क्योंकि नहीं मेरा मजाक बनूगा तो बड़ा औखा जहा है जेदे लिए यह काम करता पर जी जातिवाद के नाम के उ जोड़े वितकरे किए जाते हैं ज उन्होंने रिपोर्टिंग अखबार मनिया जाता अच्छा बड़ा मशहूर है केरल के मलयालम भाषा का यह कम करता यह कम करता वास्ते ही गया कारबा के पत्रकार भी उसे गए थे रोकया उन्होंने भी गया होर भी रोकया गया बड़े लोगों के उसे डाक फिरी लाठी चार्ज हुए लोगों दत्तों बहुत तोड़िया पुलिस ने बहुत कुछ किया कुड़ी चार बंद ने वो पिंड ने बलात्कार किया गैंगरेप किया जो पोस्टमार्टम हो गया तो रात में बजा के अद्धी रात को वो मापिया की सहमति को बिना ही पेट्रोल पा के अंतिम संस्कार कर दिया गया वोदिया नाटा आप समान छोड़िए सब ने देखिया बंदा वो रिपोर्ट मिली जा रहा जी सर जी बिल्कुल गल साहब समा नहीं है समा 3 मिनट का ही है पर एक गल दस दो हूं अगला मुद्दा तक ही चकना है आ गधी गेड़ की होंगे नहीं वैसे मैं अंदाजा लाया मैं गलत भी हो सकता है एक गधी बेचारी घबियार जड़ा है एक ओर कमाई का साधन होंगे गधी ओनू सवेरे पट्ठे से लै जाता पट्ठों घरे घर तो पट्ठे से पट्ठे तो घरे ऐसे तरह अगे जरा उन्होंने आवा तपाते होंगे उतों भी जी गेट च बेचारी सारी उम्र गाल दी है गधी गेट च पई रही है आ चक्कर होना होर तो कोई लगता नहीं मैं हाँ हो सकता आ भी होने थोड़े वाली गल कई बार मेरा दोस्त है वह कहना भी उन्हें कोई हाथ की गल सुनाई वो कहना भी एक मक्खी माँ जी मक्खी कहानी सुना कभी तू भले अभी किधर आई है वो कहती मैं तो चंडीगढ़ जाके आई है वो कहती चंडीगढ़ जाके तू चंडीगढ़ की गल गई थी वो कहती इतों की डीलक्स बस जाती थी एक बंदा बस स्टैंड लगे मैं भी उदो बुढ़े तो बह गई बह के मैं बस दे चढ़ गई उस बाद बंदा तो कहीं उसे उतर गया मैं तो चंडीगढ़ कहीं पूरे गिरे देखे आई है मुड़ी हो कहीं फिर मैं वही जी एक होर बस फड़ ली वो जी एक होर बस फड़ ली तो मैं मुड़ के फिर उत्ते आ गई गणदी वो भी किस्म का गरी गेड़ी
ਸਾਡਾ ਦੇਸ਼ ਗਲੀ ਗੇੜ ਪਾਤਾ। ਆਹ ਜਿਹੜੇ ਹਾਕਮ ਨੇ ਇਹਨਾਂ ਨੇ ਉਹ ਗਲੀ ਗੇੜ ਪਤਾ ਨੀ ਕਿਹੋ ਜਿਹਾ ਹੋਊਗਾ ਕਿਹੋ ਜਿਹਾ ਨਹੀਂ ਹੋਊਗਾ, ਲੇਕਿਨ ਮੈਨੂੰ ਸਾਫ਼ ਸਾਫ਼ ਦਿਖਾਈ ਦੇ ਰਿਹਾ ਵੀ ਸਾਰਾ ਦੇਸ਼ ਗਲੀ ਗੇੜ ਪਾਤਾ ਇਹਨਾਂ ਨੇ। ਅਰਬਾਂ ਖਰਬਾਂ ਰੁਪਈਆ ਤੁਸੀਂ ਅੰਦਾਜ਼ਾ ਲਾਓ ਵੀ ਇੱਕ ਬੰਦਾ ਦਿਨਾਂ ਦੇ ਵਿੱਚ ਹੀ ਐਸੀ ਕਿਹੜੀ ਮਸ਼ੀਨ ਆ, ਐਸਾ ਕਿਹੜਾ ਫਾਰਮੂਲਾ ਜਿਹੜਾ ਰਾਤੋ ਰਾਤ ਹੀ ਅਸਮਾਨ ਤੇ ਚੜ ਜਾਵੇ, ਐਸਾ ਕਿਹੜਾ ਕਾਰੋਬਾਰ ਆ ਜਿਹੜਾ ਉਹ ਨਹੀਂ ਕਰਦਾ। ਤੁਸੀਂ ਹੋਰ ਦੇਖੋ ਵੀ ਅਡਾਨੀ ਦੇ ਬੰਦਰਗਾਹਾਂ ਨੇ ਗੁਜਰਾਤ ਦੇ ਵਿੱਚ, ਪੰਜਾਬ ਦੇ ਵਿੱਚ ਅੱਧੇ ਗ੍ਰਾਮ ਦੀ ਜੇ ਹੈਰੋਇਨ ਫੜੀ ਜਾਵੇ ਕਿਸੇ ਵੱਲੋਂ ਅੱਧਾ ਗ੍ਰਾਮ, ਤਾਂ ਵੀ ਉਹਨੂੰ ਫੜ ਕੇ ਜੇਲ੍ਹ ਭੇਜ ਦਿੱਤਾ ਜਾਂਦਾ ਅੱਧੇ ਗ੍ਰਾਮ। ਉੱਥੇ ਮਣਾ ਮੂਹੀ ਫੜੀ ਗਈ, ਟਨਾਂ ਦੇ ਵਿੱਚ ਫੜੀ ਗਈ, ਉਹ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਚਲੀ ਗਈ। ਸਰ ਇਹ ਇੱਕ ਬਹੁਤ ਵੱਡੀ ਸਾਜਿਸ਼ ਦਾ ਹਿੱਸਾ ਹੈ ਵੀ ਦੇਸ਼ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਦੇਸ਼ ਹੈ ਉਹਨੂੰ ਹੁਣ ਕਿਵੇਂ ਨਸ਼ਿਆਂ ਦੇ ਉੱਤੇ ਲਾ ਕੇ ਦੇਸ਼ ਨੂੰ ਲੁੱਟਣ ਦਾ ਵੱਡਾ ਇੰਤਜ਼ਾਮ ਜਿਹੜਾ ਉਹ ਕੀਤਾ ਜਾ ਰਿਹਾ ਵਾ। ਤੇ ਆਹ ਤਾਂ ਇੱਕ ਪਟਾਕਾ ਚੱਲਿਆ, ਅਜੇ ਹੋਰ ਪਤਾ ਨੀ ਕਿੰਨੇ ਚੱਲਣਗੇ ਤੇ ਕੀ ਕੁਛ ਹੋਊਗਾ। ਦੇਸ਼ ਦੀ ਅਰਥ ਵਿਵਸਥਾ ਜਿਹੜੀ ਆ ਉਹਦਾ ਕੀ ਬਣਨਾ ਆਉਣ ਵਾਲੇ ਦਿਨਾਂ ਚ, ਇਹ ਫਿਕਰ ਵਾਲੀ ਗੱਲ ਆ। ਤੇ ਜਿਸ ਢੰਗ ਦੇ ਨਾਲ 1975 ਦੇ ਵਿੱਚ ਐਮਰਜੈਂਸੀ ਲਾ ਕੇ ਇਹਨਾਂ ਗਾਂਧੀ ਨੇ ਲੋਕਾਂ ਦਾ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ, ਹੁਣ ਜਿਹੜੇ ਲੋਕੀ ਵੀ ਇਹਨਾਂ ਦੇ ਖਿਲਾਫ਼ ਬੋਲਣ ਲਈ ਬਾੜਾ ਬੂਟਾ ਵੀ ਮੂੰਹ ਖੋਲਦੇ ਨੇ ਉਹਨਾਂ ਦਾ ਇੰਤਜ਼ਾਮ ਕਰਨ ਦੇ ਵਿੱਚ ਸਰਕਾਰ ਲੱਗੀ ਹੋਈ ਆ। ਤੇ ਲੋਕਾਂ ਦਾ ਤੇ ਮੀਡੀਆ ਦਾ ਗਲਾ ਘੁੱਟਣ ਦੇ ਸਾਰੇ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਜੀ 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 ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਤੁਸੀਂ ਕਰੋ ਆਪਣਾ ਗਲਾ ਸਾਫ਼, ਕਿਉਂਕਿ 3 ਦਿਨ ਦੀਆਂ ਛੁੱਟੀਆਂ ਤੁਹਾਡੀਆਂ ਹੁਣ, ਸੋਮਵਾਰ ਨੂੰ ਮਿਲਦੇ ਹਾਂ, ਉਦੋਂ ਤੱਕ ਰੱਬ ਕਰੇ ਤੁਹਾਡੀ ਸਿਹਤ ਐਂ ਬਿਲਕੁਲ ਨੌਬਰ ਨਾ ਹੋਵੇ। ਸੋ ਦਿਓ ਆਜ਼ਾਦ, ਸਤਿ ਸ਼੍ਰੀ ਅਕਾਲ, ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ, ਸ਼ੁਕਰੀਆ। ਸੋ ਦੋਸਤੋ, ਇਹ ਸੀ ਸੰਤੋਖ ਸਿੰਘ ਜੀ ਗਿੱਲ, ਵਾਧਿਆਂ ਜੀ ਅਗਲਾ ਪ੍ਰੋਗਰਾਮ ਲੈ ਕੇ ਟਹਿਣਾ ਸਾਹਿਬ ਰੈਡੀ ਨੇ, ਥੋੜੇ ਜੇ ਬ੍ਰੇਕ ਤੋਂ। ਟਰੱਕ ਡਰਾਈਵਰ ਵੀਰਾਂ ਲਈ ਖੁਸ਼ਖਬਰੀ, MTL ਵਾਲਿਆਂ ਨੂੰ ਲੋੜ ਹੈ ਟਰੱਕ ਡਰਾਈਵਰਾਂ ਦੀ। ਜਿੱਥੇ ਹਨ ਨਵੇਂ ਟਰੱਕ, ਲੋਕਲ ਤੇ ਲੌਂਗ ਹਾਲ ਰੂਟ 1800 ਤੋਂ 2400 ਪਰ ਵੀਕ ਪੇ, ਤੇ ਨਾਲ ਹੀ ਟਰੱਕ ਤੇ ਟ੍ਰੇਲਰ ਦੀ ਰਿਪੇਅਰ ਦੀ ਸੁਵਿਧਾ। ਕਰਾਉਣਾ ਹੋਵੇ ਆਇਲ ਚੇਂਜ, ਬ੍ਰੇਕਾਂ ਦਾ ਕੰਮ, ਜਾਂ ਫਿਰ ਲੈਣੇ ਹੋਣ ਨਵੇਂ ਟਾਇਰ, ਲੋੜ ਹੋਵੇ ਰੋਡ ਸਾਈਡ ਸਰਵਿਸ ਦੀ, ਯਾਦ ਰੱਖੋ ਇੱਕ ਹੀ ਨਾਮ, MTL ਟਰੱਕ ਐਂਡ ਟ੍ਰੇਲਰ ਰਿਪੇਅਰ ਸ਼ਾਪ। ਤੇ ਹਾਂ, ਇੱਕ ਗੱਲ ਹੋਰ, ਇੱਥੇ ਟ੍ਰੇਲਰ ਰੈਂਟ ਤੇ ਵੀ ਦਿੱਤੇ ਜਾਂਦੇ ਨੇ। ਹਾਈਵੇ 85 ਐਗਜ਼ਿਟ 78 ਸਪਾਰਟਨਬਰਗ ਸਾਊਥ ਕੈਰੋਲੀਨਾ। ਵਧੇਰੇ ਜਾਣਕਾਰੀ ਦੇ ਲਈ ਕਾਲ ਕਰੋ ਗੁਰਵਿੰਦਰ ਸਿੰਘ ਮਾਨ ਨੂੰ 864-5838-50 ਤੇ, ਜਾਂ ਫਿਰ ਨੰਬਰ ਡਾਇਲ ਕਰੋ 415-712-4003। ਟਰੱਕ ਦੀ ਸੇਲ ਤੇ ਰਿਪੇਅਰ ਲਈ ਯਾਦ ਰੱਖੋ MTL ਟਰੱਕ ਐਂਡ ਟ੍ਰੇਲਰ ਰਿਪੇਅਰ ਸ਼ਾਪ। ਤੁਸੀਂ ਸੁਣ ਰਹੇ ਹੋ ਰੇਡੀਓ ਚੰਨ ਪਰਦੇਸੀ। ਫਾਰ ਐਡਵਰਟਾਈਜ਼ਿੰਗ ਇਨਕੁਆਇਰੀ ਕੰਟੈਕਟ ਦਰਸ਼ਨ ਬਸਰਾਓ ਐਟ 815-557-4991 ਔਰ ਸਾਵਨ ਟਿਵਾਣਾ ਐਟ 219-670-4579 ਔਰ ਈਮੇਲ ਐਟ sales@channpardesi.com। ਸ਼ਾਹੀ ਪਨੀਰ, ਕੜਾਈ ਪਨੀਰ, ਦਾਲ ਮੱਖਣੀ, ਚਨਾ ਦਾਲ, ਕਾਲੀ ਦਾਲ, ਦਾਲ ਤੜਕਾ, ਪਾਲਕ ਪਨੀਰ, ਰਾਇਤਾ, ਆਲੂ ਜੀਰਾ, ਆਲੂ ਗੋਭੀ, ਛੋਲੇ ਭਟੂਰੇ, ਪਾਓ ਭਾਜੀ, ਦਹੀਂ ਗੋਲਗੱਪੇ, ਦਿਲ ਕਰੇ ਜੋ ਖਾਓ ਉਹ। ਢਾਬਾ ਮਿੱਤਰਾਂ ਦਾ ਇੰਡੀਅਨ ਕੁਜ਼ੀਨ, ਖੁਸ਼ਬੂ ਇੰਡੀਆ ਵਾਲੀ ਤੇ ਸਵਾਦ ਪੰਜਾਬ ਵਾਲਾ। ਢਾਬਾ ਮਿੱਤਰਾਂ ਦਾ, ਜਿੱਥੇ ਤੁਸੀਂ ਇੰਜੋਏ ਕਰ ਸਕਦੇ ਹੋ ਇੰਡੀਅਨ ਫੂਡ ਤੇ ਨਾਲ ਹੀ ਲੁਤਫ ਲੈ ਸਕਦੇ ਹੋ ਕਲੀਨ ਰੂਮ ਤੇ ਸ਼ਾਵਰ ਦਾ। ਤੇ ਇੱਕ ਗੱਲ ਹੋਰ, ਟਰੱਕਾਂ ਵਾਲੇ ਵੀਰ ਇੱਥੇ ਬੈਠ ਕੇ ਵੀ ਖਾ ਸਕਦੇ ਨੇ ਤੇ ਆਪਣਾ ਖਾਣਾ ਪੈਕ ਕਰਾ ਕੇ ਵੀ ਨਾਲ ਲਿਜਾ ਸਕਦੇ ਨੇ। ਸੋ ਯਾਦ ਰੱਖੋ ਢਾਬਾ ਮਿੱਤਰਾਂ ਦਾ, ਹਾਈਵੇ 30 ਐਗਜ਼ਿਟ 153 ਵਿਨਫੀਲਡ ਟੈਕਸਸ। ਵਧੇਰੇ ਜਾਣਕਾਰੀ ਦੇ ਲਈ ਕਾਲ ਕਰੋ 903-524-2138 ਤੇ। ਢਾਬਾ ਮਿੱਤਰਾਂ ਦਾ। ਰੇਡੀਓ ਚੰਨ ਪਰਦੇਸੀ ਦੇ ਸਤਿਕਾਰਤ ਸਰੋਤਿਆਂ ਲਈ ਇੱਕ ਸੂਚਨਾ। ਰੇਡੀਓ ਚੰਨ ਪਰਦੇਸੀ ਤੇ ਪ੍ਰਸਾਰਿਤ ਹੋਣ ਵਾਲੇ ਪ੍ਰੋਗਰਾਮਾਂ ਵਿੱਚ ਵੱਖ ਵੱਖ ਮਹਿਮਾਨ ਸ਼ਖਸੀਅਤਾਂ ਵੱਲੋਂ ਵੱਖ ਵੱਖ ਵਿਸ਼ਿਆਂ ਤੇ ਪੇਸ਼ ਕੀਤੇ ਜਾਂਦੇ ਵਿਚਾਰਾਂ ਨਾਲ ਰੇਡੀਓ ਚੰਨ ਪਰਦੇਸੀ ਦਾ ਸਹਿਮਤ ਹੋਣਾ ਜਾਂ ਨਾ ਹੋਣਾ ਜ਼ਰੂਰੀ ਨਹੀਂ ਹੈ। ਟਹਿਣਾ ਸਾਹਿਬ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਨੇ ਤੁਹਾਡੇ? ਬਹੁਤ ਵਧੀਆ ਜੀ, ਬਹੁਤ ਵਧੀਆ ਚੜ੍ਹਦੀ ਕਲਾ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਤੇ ਸਾਰੇ ਸਰੋਤਿਆਂ ਨੂੰ।
क्या बात, क्या बात, नजारा जा जाता चैनल साहब थोड़ी बात सुन के बहुत है। सवेरे सवेरे बहुत अर्ली उठ के भी तुसी इन्नी कड़कमी आवाज दे विच जब बोलते हो अद्धा कौंसला मेरा ही बढ़ जाता। टैना साहब, सब तो बड़ी अज खबर जी है साढ़े मुख्यमंत्री भगवंत मान जी के वालों एक पल्लेदारी करने वाला हाकी खिडारी उन्हू जाके मिल के आए ने भगवंत मान मुख्यमंत्री पंजाब। हाँ बिल्कुल जी, बड़ी वधिया गल हुई है। देखो आपां जिता बंदे दी कोई आलोचना करन वाली गल होवे मैं इह सोचदा हुंदा वी उहदी खूब आलोचना करो, पर जेकर उस व्यक्ति दे वल्लों कोई चंगी गल कीती जांदी है उहदी खूब सिफत वी करो वी इह कम चंगा होया कि अज भाई इह कम सच्चमुच चंगा होया। कि हुण कई बंदे कहिण दे वी भाई आपां आलोचना करन नूं जन्ने आ कि भाई आपां ते बणे नहीं, आपां तां होर वी कम करने जिंदगी दे विच, सो इहनूं हर गल दे उत्ते आलोचना करनी कि भाई इह गल माड़ी आ। पर क्योंकि देखो एक पल्लेदार जरा सारी लड़ी आई पिट दे के मोरना ढोला उस बंद रुजगार मिल गया, उस बंद रुजगार देता इससे चंगी गल भाई होर कि हो सकती है। मिलना सब नहीं चाहिए पर किसी एक भैन भरा ना मिलया, सरकार की नजर एक भैन भरा के वल टकाई, तो यह एक बड़ी महत्वपूर्ण गल हैगी है। इस तो बड़ी गल यह है कि जिस तरीके एक अमृत यह है जी अमरजीत कुमार, अमरजीत कुमार नाम का यह नौजवान है जिहड़ा कि किसी वेले हाकी का बड़ा मशहूर खिलाड़ी हुंदा सी। अच्छा। इहदी हाकी दे चारे पासे चर्चे हुंदे सी, इह किसी वेले तां खेडदा सी बहुत वधिया पर बाद दे विच जदों सट लग गई सी ते सट लगण तों बाद इह सरवाइव नहीं कर सकिया, उस तों बाद इहदी आर्थिक तौर ते इत्थे मुश्किल बड़ी खड़ी हो गई। ते फिर भाई इहने पल्ले बन गया कद चल गया कि हुण इह फरीदकोट दी दाणा मंडी दे विच पल्लेदार दा कम करदा सी। इहदे कोल मैडलां दा थब्बा थब्बा, इहदे कोल सर्टिफिकेटां दा बहुत सारे मैचे ने जिते है, पर हुण इहदा बिलकुल बुरा हाल है। ये एक बोरी चक के दूजी थां तक रखण दे लई 100 रुपये नूं मिलदा एक बोरी दा। सो इहनूं पता लगा जदों इहदी वीडियो वायरल होई, जदों इह खबरां सब दे सामने आईआं तां मुख्यमंत्री तक जानकारी पहुंची। मुख्यमंत्री भगवंत मान ने चंडीगढ़ दे विच बुलाया कि इहदे कोल सारी जानकारी हैगी है, सारी जानकारी है कि इहने नौकरी कीती है, इहने बुला दित्ता गया जी हाकी कोच पंजाब दा। नौकरी की खातर मैं खेत्र बदलना पै गया, मैं तो मैं हाकी खिलाड़ी पर हालात बड़े माड़े सीगे जिदे करके भाई मैं टुट गया कि हाँ नौकरी होर खेत्र च मिल गई है। भगवंत मान ने कहा भी तेन नौकरी देने उस खेत्र की जिरा खेत्र तेरा पैशन है, तो तू लिख के कम करी आपके सारे डाकूमेंट है जोड़े उस संबंधित महकमे के कोई जमा करवा दे इकट्ठे करके, तो नौकरी तेरी हो गई है तो कोई होर लोड हो चले थे। क्या बात, बहुत वधिया गल है जी, बहुत वधिया मुबारकबाद है इसनू। तो टैना साहब, पंजाब के स्कूलों के 36 प्रिंसीपल जड़े ने वह 4 फरवरी को सिंगापुर जाएंगे जी। हाँ बिल्कुल जी, 4 फरवरी ने यानी कि वो अज सिंगापुर के वाले जाएंगे, तो तभी गल है उन्होंने जाना भी चाहिए, उन्होंने कोई काबिलियत है तो काबिलियत वाले बंदे भी कदर होनी चाहिए है। पर अगली गल ये कि पंजाब के 12,500 के करीब पैंता, उन्होंने 36 प्रिंसीपल है जोड़े, क्योंकि मैं पहले भी गल तय की एक एक पिंड एक स्कूल का है तकरीबन तकरीबन, तो उन्होंने 36 प्रिंसीपल है जोड़े सिंगापुर भेजे जा रहे 4 तरीक में, मुड़ के ये आने के 10 तरीक ने वापस नौकरी ज्वाइन करने 11 तरीक ने, यह 6 दिन के लिए 5 या 6 दिन के लिए सिंगापुर के एक सिक्ख्या के मामले के उत्ते सेमिनार में सलन चले है। भगवंत मान ने पहले गल कही है कि असी पंजाब के प्रिंसीपल इस करके भेज रहे सिंगापुर के उत्ते तां जो सिक्ख्या दीआं नवीआं तकनीकां नवे तरीके ते नवे मियार में जा सकन, उत्थे सिख के आ के इतने आके बाकियों ने समझा। उन्होंने यह गल कही है कि यह प्रिंसीपल अध्यापक साहबा मान है, तो अध्यापक साहबान में वक् वक् देशों में यही भेजा जाऊगा ता जो उतों कुछ सिख के उधरले पासे लागू कर सकन। तो उन्होंने बड़ी वधिया गल कही है कि असं प्रिंसीपल के को आस करते हैं कुछ सिख के आएंगे, इस तो पहला भी एक बार पिछड़ा सरकार ने मौके इदन किया गया सब कि बारह मुख के एक अध्यापक भेजे हैं, पर कई किताब के निकली भेजते थे उन्होंने की किया जी कि मेरा रिश्तेदार चल प्रिंसीपल तू चल भी बार, मेरा एक दोस्त है चल भी बार, और दोस्त है चल भी बार, फलाने दोस्त है चल भी बार,
उन्होंने फिर आपका एदा बंदे ऑर्गेनाइज करने शुरू कर दिए थे। उदो विवाद भी बड़ा वध्या भाई आह की चली जाता, पर हम 5-6 दिन दिन गए हैं तो 36 प्रिंसीपल ने आज चल जाना जी। बिल्कुल बहुत वधिया गल की है। भगवंत मान जी खुद एक अध्यापक के सपुत्र ने जदों वो अमेरिका दौरे के उत्ते साढ़े को आए हुए थे तो उदों उन्होंने फादर की सरदार महिंदर सिंह की मौत हो गई थी। उन्होंने याद भी किया जो मैं तुम्हें मिलिया से इंडिया बारी इस बारी आके उस दिन उन्होंने फोन के उत्ते मेरी गल हुई सी। उन्होंने अपने पिता को याद करदे ये गल कही थी कि आने वाले समय के मैं महिंदर सिंह जड़ियां दिल दियां मंगा सी उन्होंने अगे पहुँचाने की कोशिश करता रहूँगा, होर महिंदर सिंह ना मरे। अगली गल करिए टैणा साहब, पंजाबी गायक ने श्री बराड़, वह कहिंदा मेरा खुदकशी करन जी करता है। देखो भाई जी, ये बड़ी वड्डी गल है। पहली गल तो है सारे पंजाबी कलाकार एक दे नहीं है भाई, खे सुहा भी गाँव है तो कई चंगा भी गाँव है। जेडे खे सुहा गाँव है उन्होंने खे सुहा सुनते हैं, जेडे चंगी गायकी आए चंगे सुनते हैं। बहुत सारे कलाकार तत् भत्ता गाँव है उन्होंने ओह जो सुनते हैं। सो मतलब जो जहा बंदा होगा उह जहाँ गाह कहो जो फोता बन जाएगा। इस तो बड़ी गल यह है जो श्री बराड़ है ना, शायद साढ़े स्रोतों के चंद प्रदेशी के स्रोतों के कहीं ना पता होगा भी ये कौन होया। जो असल मुंडा जिन्हें कि किसान आने के मौके किसान एंथम गीत रिलीज किया खुद अफसाना खान ने तो चार पांच होर कलाकारों ने मिलकर गाया से। यह गाना बहुत वायरल होया चल जी, हर हत्ती पत्थी वजिया किसानों के एक नवा देश एक गाने में भरिया जवानी इस गीत में सुन के बहुत नाज दूसरे मिलने में। फिर मैं ये गाने में इन्ना वधिया सी कि मैं बहुत सारे विवाहों के वाली का भी सुनया, लोग इस गाने के मतलब भी देखे हैं। ये बोल से स्वराजा पिछले बैरीकेड पाए हुए हैं, देख ला पंजाबों जट आए हुए हैं, देख लिया भावें इंडिया का मिल गया पर बीबीसी के उत्ते झोटे छाए हुए हैं। झोटे लगे मुंडे हम की देखते तो इस तरीके बड़ा लम्मा गाना सी, काफी लम्मा गाना सी। उदों तो लैके हुण तक इस श्री बराड़ में बहुत सारिया धमकियां आ रही वक् वक् नेताओं दिन वक् वक् गुंडिया दिया। आपके सारे बलबले जोड़े एक बहुत 20 मिनट के फेसबुक पर लाइव के बाहर कड़े आ बारे मुल्क के बैठे लाइव किया क्योंकि हम तक नवा गाँव है बेड़िया। इस गीत ने मैंने पूरे बोल कर नहीं याद पर सारांश का यह है कि पुतों वाले घर के बाहर निकलो तो मावा के पुत है जोड़े वो थोड़े पुतों की खातर बेड़ियों के जकड़े हुए हैं। बंदी पिंडा की रिहाई की खातर यह गीत गाया गया। ये भुल्लर प्रोफेसर भुल्लर सिद्धे तार सिंह हवारा तो कई होर चेहरे दिखाए गए हैं। यह गल कही गई है कि जो अदालत ने उन्हें दिखी सजा पूरी होगी तो रिहा के ही किए जाते। तो ये भी गल दसी गई है भाई ये भी रब के बंदे हैं, उन्होंने सारी उम्र है जिन्होंने मां साड़ी आए उन्होंने भी मनुखी अधिकार है। गाना वधिया गाना चंगा गाना सुननी होगा पर ये किसी भी सियासी पार्टी का कोई नाम नहीं लिया गया, किसी ने गुनाह कहता कोई गलत कहता। पर श्री बराड़ ने कहा भी जब तो यह गाना आया मैंने लगातार धमकियों का सिलसिला शुरू हो गया, कहने तेन तेन बंदा बना लेना। वो कहने भी पिछले मैं 1.5 साल तो की झलिया है पिंड से किसान अंदोलन के मौके भी जाके भी मेरा कदे कदे चित करना मैं मर जा। वो कहना मैंने इन्ना क मैंने परेशान किया गया हूं तक भी मैंने 12 महीनों के मैं 8 बार रस्से में हाथ पाया भी ये तो मरना ही चंगा। कहना मेरा चित करना सुशांत राजपूत तो नहीं करना जो फिल्मी कलाकार से, वो कहना मेरा कसूर नहीं कोई नहीं जिरा चित करना मैंने धमकी देना। मैं अपने सारे शो रद्द करते हैं भी जब सारा मसला खरीदेगा फिर करा। वो कहना भी भाई रोटी रोजी का साधन यही है, शो ने तार रद्द करते हैं भी गोली पता नहीं कौन मार जाए ना पता नहीं किदा लगे। इस करके मैं बहुत परेशान हाँ और मैं पिछले नहीं हटने वाला, मैं आपकी कलम के नाल इवें लिखता जाऊंगा जो मैंने तंग करेंगे मैं होर गला लिखूंगा। सो उन्हें अपने बलबले जाहिर किए हैं। उन्होंने भी बेनती यह है देखो इन्हों मुद्या ने किसान आंदोलन के मौके अपने गीतों राही योगदान पाया, जो अब इन्होंने लोड़ है कि भाई साढ़े वाल धक्का हो रहा तो फिर किसान यूनियनों में इन्हों के हक के खड़ना चाहिए, पंच विखे बंदे को इन्होंने हक के खड़ना चाहिए। जोड़ा इन्हें बेड़िया गीत गाया भाई जी ना तो वह मेलों च बजना ना वो है जी सभ्याचार प्रोग्रामा देख जाने वाला ना है भाई जी विह के मौके जाया जाने वाला। इस करके जो गीत है यह तो बलबलिया का प्रगटावा जे करके बलबले पेश करना समाज पक्षी तो हमारा फर्ज मन गया कि गल भी चलिए ये नाल भी चलिए। बिल्कुल बिल्कुल सही गल है तो पर तो वागू गल चके कौन टैणा साहब गलता यह भी है। टैणा साहब
13 ਜ਼ਿਲ੍ਹਿਆਂ ਦੇ ਵਿੱਚ 40 ਥਾਂ ਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਪੁਤਲਾ ਜਿਹੜਾ ਫੂਕਿਆ। ਬਿਲਕੁਲ ਜੀ, ਭਾਰਤ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਇਸ ਕਰਕੇ ਫੂਕਿਆ ਗਿਆ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ, ਕਿਉਂਕਿ ਜਿਹੜਾ ਬਜਟ ਪੇਸ਼ ਕੀਤਾ ਗਿਆ ਸੀ ਪਰਸੋਂ ਉਹਦੇ ਵਿੱਚ ਕਿਸਾਨ ਪੱਖੀ ਕੋਈ ਗੱਲ ਨਹੀਂ ਹੋਈ। ਕਿਉਂ ਲੱਗਦਾ ਵੀ ਇਹ ਪੰਜਾਬ ਦੀ ਕਿਸਾਨੀ ਵਾਸਤੇ ਬਜਟ ਸਹੀ ਨਹੀਂ ਗਾ। ਇਸ ਗੱਲ ਕਰਕੇ ਤਪੇ ਹੋਏ ਕਿਸਾਨਾਂ ਨੇ ਇਹ ਪੁਤਲੇ ਜਿਹੜੇ ਇਹ ਫੂਕੇ ਆ। 13 ਜ਼ਿਲ੍ਹਿਆਂ ਦੇ ਵਿੱਚ 40 ਥਾਂ ਤੇ ਪੁਤਲਾ ਫੂਕਿਆ। ਜੇ ਕਿਸਾਨਾਂ ਨੇ ਇਹ ਗੱਲ ਕਹੀ ਆ ਕਿ ਸਾਨੂੰ ਤਾਂ ਇਉਂ ਲੱਗਦਾ ਵੀ ਅਸੀਂ ਇਸ ਧਰਤੀ ਦੇ ਮਿਸ਼ਨ ਨਹੀਂ ਹੋਣਗੇ, ਅਸੀਂ ਇੱਥੇ ਦੇ ਵਸਨੀਕ ਹੀ ਹੋਣਗੇ। ਉਹਨਾਂ ਨੇ ਕਿਹਾ ਸੀ ਕਿ ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਕਹਿੰਦੇ ਜੀ ਕਿ ਅਸੀਂ ਇੱਕ ਅੰਦੋਲਨ ਕੀਤਾ ਸੀਗਾ, ਅਗਵਾਈ ਜਿਹੜੀ ਕਿਸਾਨ ਅੰਦੋਲਨ ਦੀ ਅਸੀਂ ਕੀਤੀ ਸੀ, ਤੇ ਇਸ ਕਰਕੇ ਇਹਨਾਂ ਦੇ ਵੱਲੋਂ ਪੰਜਾਬ ਦੇ ਨਾਲ ਬਦਲਾ ਲਿਆ ਜਾ ਰਿਹਾ ਕਿ ਪੰਜਾਬ ਨੂੰ ਨਿਕਲ ਦੇਣਾ ਹੋਰ ਜਿਹਨੂੰ ਮਰਜ਼ੀ ਦੇ ਦਈਏ, ਤੇ ਇਹ ਕਹਿੰਦੇ ਵੀ ਇਸ ਤਰੀਕੇ ਨਾਲ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨਾਂ ਨੇ ਪੁਤਲਾ ਫੂਕ ਕੇ ਪ੍ਰਧਾਨ ਮੰਤਰੀ ਦਾ ਕਿਹਾ ਵੀ ਅਸੀਂ ਕਿਹਾ ਸੀਗਾ ਜੀ ਕਿ MSP ਦੇ ਲਈ ਕੋਈ ਖਾਸ ਬਜਟ ਜਾਰੀ ਹੋਵੇ, ਪਰ ਇਹਨਾਂ ਨੇ ਇੱਕ ਪੈਸਾ ਨਹੀਂ ਜਾਰੀ ਕੀਤਾ। ਅਸੀਂ ਇਹ ਗੱਲ ਕਹੀ ਸੀ ਜੀ ਕਿ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕਹੀ ਸੀ ਕਿ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਖੇਤਾਂ ਦੇ ਵਿੱਚ ਉਹਦੇ ਲਈ ਬਜਟ ਜਾਰੀ ਕੀਤਾ ਜਾਵੇ, ਨਾ ਜੀ ਇਹਨੇ ਕੁਝ ਨਹੀਂ ਕੀਤਾ। ਅਸੀਂ ਇਹ ਗੱਲ ਕਹੀ ਸੀ ਕਿ ਕਰਜ਼ੇ ਮਾਫ਼ੀ ਬਾਰੇ ਸੋਚਿਆ ਜਾਵੇ, ਇਹਨਾਂ ਨੇ ਇਹ ਵਿੱਚ ਕੁਛ ਨਹੀਂ ਕੀਤਾ। ਇਹਨਾਂ ਨੇ ਸਿਰਫ ਤੇ ਸਿਰਫ ਆਪਦੀ ਮਰਜ਼ੀ ਕੀਤੀ ਹੈ। ਇਹਨਾਂ ਨੇ ਦੁੱਖ ਦੀ ਗੱਲ ਇਹ ਆ ਵੀ ਭਾਈ ਕਿਸਾਨੀ ਨੂੰ ਜਾਣ ਬੁੱਝ ਕੇ ਦਰਕਿਨਾਰ ਕੀਤਾ, ਇਹਨਾਂ ਨੇ ਇੰਨਾ ਕਮਾਲਾ ਕੀਤਾ ਵੀ ਪੁੱਛੋ ਕੁਛ ਨਾ। ਇਸ ਕਰਕੇ ਉਹ ਕਹਿੰਦੇ ਜੀ ਅਸੀਂ ਪੁਤਲਾ ਫੂਕਿਆ। ਦੇਖੋ ਗੱਲ ਇਹ ਜੀ ਕਿ ਕਦੇ ਕਦੇ ਲੱਗਦਾ ਵੀ ਸਰਕਾਰ ਦੀ ਨਜ਼ਰ ਦੇ ਵਿੱਚ, ਸਰਕਾਰ ਦੇ ਸੁਭਾਅ ਦੇ ਵਿੱਚ ਕੋਈ ਨਾ ਕੋਈ ਗੁੱਸਾ ਜਿਹੜਾ ਤਾਂ ਹੈਗਾ। ਇਹਦਾ ਕਾਰਨ ਇਹ ਬਾਈ ਜੀ ਕਿ ਜਦੋਂ ਆਹ ਝਾਕੀ ਜੀ ਕਦੀ ਹੋਣੀ ਜੀ, ਉਹਦੇ ਵਿੱਚ ਝਾਕੀ ਦੇ ਵਿੱਚ ਪੰਜਾਬ ਹੋਣੀ, ਆਹ ਹੁਣ ਬਜਟ ਦੇ ਵਿੱਚ ਪੰਜਾਬ ਹੋਣੀ, ਤੇ ਰਾਜਨੀਤਿਕ ਪਾਰਟੀਆਂ ਜੋ ਮਰਜ਼ੀ ਕਹਿਣ ਮੈਂ ਉਹਨਾਂ ਦੇ ਉੱਤੇ ਬੜਾ ਅਮਲ ਨਹੀਂ ਕਰਦਾ, ਪਰ ਗੱਲ ਇਹਦੀ ਜੋ ਦਿਸਦਾ ਉਹਦਾ ਜ਼ਿਕਰ ਹੋਣਾ ਚਾਹੀਦਾ। ਇਹ ਦਿਸ ਇਹੀ ਰਿਹਾ ਵੀ ਭਾਈ ਸ਼ਾਇਦ ਜਾਣ ਬੁੱਝ ਕੇ ਵੀ ਨਹੀਂ ਮਿਲਾ ਕੀਤੀ ਜਾਂਦੀ, ਤੇ ਲੋੜ ਇਸ ਵੇਲੇ ਇਸ ਗੱਲ ਦੀ ਹੈ ਵੀ ਪੰਜਾਬ ਦੀਆਂ ਕੁਰਬਾਨੀਆਂ ਨੇ, ਪੰਜਾਬ ਦੇ ਸਾਰੇ ਵਰਤਾਰੇ ਨੇ, ਪੰਜਾਬ ਦੀ ਅਹਿਮੀਅਤ ਨੂੰ ਸਮਝਿਆ ਜਾਵੇ ਤੇ ਵੱਧ ਤੋਂ ਵੱਧ ਪੰਜਾਬ ਦੀ ਆਰਥਿਕ ਮਦਦ ਵੀ ਕੀਤੀ ਜਾਵੇ ਜੀ। ਜੀ ਟੈਨਰ ਸਾਹਿਬ, ਲਖਵੀਰ ਲੰਡਾ ਦੀ ਕਥਿਤ ਆਡੀਓ ਜਿਹੜੀ ਆ, ਉਹ ਕਲਿੱਪ ਜਿਹੜੀ ਹੈ ਉਹ ਵਾਇਰਲ ਹੋਈ ਹੈ ਜੀ, ਕੀ ਆ ਉਸ ਆਡੀਓ ਕਲਿੱਪ ਦੇ ਵਿੱਚ? ਦੇਖੋ ਜੀ, ਇਹਨਾਂ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਕਥਿਤ ਤੌਰ ਦੇ ਉੱਤੇ ਲਖਵੀਰ ਲੰਡਾ ਨਾਂ ਦਾ ਉਹ ਗੈਂਗਸਟਰ ਜਿਹੜਾ ਕਿ ਕੈਨੇਡਾ ਦੇ ਕਿਸੇ ਸ਼ਹਿਰ ਦੇ ਵਿੱਚ ਹੈ, ਤੇ ਉਹ ਬੈਠਾ ਤੇ ਗੱਲਬਾਤ ਕਰ ਰਿਹਾ। ਇਹ ਹੁਣ ਇਸ ਵਾਇਰਲ ਹੋਈ ਜਿਹੜੀ ਕਲਿੱਪ ਤੋਂ ਬਾਅਦ ਇਹ ਰੌਲਾ ਪੈ ਗਿਆ ਵੀ ਭਾਈ ਇਹ ਕਿਉਂ ਹੋ ਰਿਹਾ, ਇਹ ਕਿਵੇਂ ਹੋ ਰਿਹਾ, ਇਹਦੇ ਪਿੱਛੇ ਕਾਰਨ ਕੀ ਆ, ਪੁਲਿਸ ਮੁਲਾਜ਼ਮਾਂ ਦੇ ਨਾਲ ਉਹਦੀ ਗੱਲਬਾਤ ਕਿਵੇਂ ਚੱਲ ਰਹੀ ਆ, ਇਹ ਵੱਖੋ ਵੱਖਰੇ ਪਹਿਲੂਆਂ ਨੂੰ ਉੱਤੇ ਧਿਆਨ ਜਾਂਦਾ ਹੈਗਾ। ਇਸ ਕਲਿੱਪ ਨੂੰ ਮੈਂ ਵੀ ਸੁਣਿਆ, ਜੇ ਉਹ ਲਖਵੀਰ ਲੰਡਾ ਹੀ ਹੈ ਜਿਹਨੇ ਫੋਨ ਕੀਤਾ ਤਾਂ ਉਹ ਤਾਂ ਇਹ ਗੱਲ ਕਹਿ ਰਿਹਾ ਜੀ ਪੁਲਿਸ ਮੁਲਾਜ਼ਮ ਨੇ, ਇਹ ਪੰਮਾ ਪੰਮਾ ਨਾਮ ਦਾ ਪੁਲਿਸ ਮੁਲਾਜ਼ਮ ਜਿਹੜਾ ਤਰਨ ਤਾਰਨ ਵਰਦਾ, ਉਹਦੇ ਵਿੱਚ ਉਹਨੇ ਗੱਲ ਕਹਿ ਰਿਹਾ ਵੀ ਭਾਈ ਤੁਸੀਂ ਬੰਦੇ ਬਣ ਜਾਓ, ਤੁਸੀਂ ਸਾਡੇ ਸਾਥੀਆਂ ਦੇ ਉੱਤੇ ਧੱਕਾ ਕਰ ਰਹੇ ਹੋ, ਜਿਹੜੇ ਜਿਹੜੇ ਬੰਦਿਆਂ ਦੇ ਵਾਰਦਾਤਾਂ ਕੀਤੀਆਂ ਚੰਕੀ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ, ਉਹਨਾਂ ਦੇ ਪਰਿਵਾਰ ਕਮਾਂਡਰਾਂ ਨੂੰ ਤੰਗ ਕਰ ਰਹੇ ਹਾਂ, ਇੱਕ ਵੀ ਮਾਂ ਨੂੰ ਵੀ ਚੱਕ ਕੇ ਲੈ ਗਿਆ ਪੁਲਿਸ, ਤੇ ਇਸ ਕਰਕੇ ਉਹਨੂੰ ਛੱਡ ਦਿਓ, ਨਹੀਂ ਤਾਂ ਫਿਰ ਦੇਖ ਲਓ ਪੰਨਾ ਵਿਚਾਰ ਲਓ, ਆਪਦਾ ਪੜਿਆ ਵਿਚਾਰ ਲਓ। ਅੱਗੇ ਪੁਲਿਸ ਮੁਲਾਜ਼ਮ ਕਹਿੰਦਾ ਵੀ ਜੇਕਰ ਤੁਸੀਂ ਥਾਣਿਆਂ ਤੇ ਹਮਲਾ ਕਰੋਗੇ ਤਾਂ ਫਿਰ ਪੁਲਿਸ ਵੀ ਕਿਵੇਂ ਚੁੱਪ ਬੈਠ ਜੂਗੀ, ਪੁਲਿਸ ਨੇ ਵੀ ਤਾਂ ਕੁਛ ਨਾ ਕੁਛ ਕਰਨਾ ਹੀ ਆ। ਸੋ ਇਸ ਤਰੀਕੇ ਦੇ ਨਾਲ ਉਹ ਪੱਤੇ ਭਰੇ ਵੀ ਹੋ ਰਹੇ ਆ, ਪਰ ਜਦੋਂ ਹੁਣ ਇਹ ਆਡੀਓ ਕਲਿੱਪ ਵਾਇਰਲ ਹੋ ਗਈ ਆ ਤਾਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ ਵੀ ਕੀ ਪਤਾ ਤੈਨੂੰ ਕੁੱਲੀ ਸਾਂਝ ਹੈਗੀ ਆ, ਤੈਨੂੰ ਕੁੱਲੀ ਆਹ ਗੱਲਾਂ ਚੱਲ ਰਹੀ ਆ, ਸੋ ਇਸ ਤਰੀਕੇ ਦੇ ਹੁਣ ਚਰਚੇ ਛੜੇ ਆ। ਜੀ ਬਿਲਕੁਲ, ਗੱਲ ਵੀ ਸੋਚਣ ਵਾਲੀ ਆ। ਪੰਜਾਬ ਦੇ ਵਿੱਚ ਟਹਿਣਾ ਸਾਹਿਬ 45,000 ਮ੍ਰਿਤਕ ਜਿਹੜੇ ਨੇ ਉਹ ਮੁਫ਼ਤ ਆਟਾ ਸਕੀਮ ਜਿਹੜੀ ਹੈ ਉਹਦਾ ਲਾਹਾ ਲੈ ਰਹੇ ਨੇ, ਮਰ ਚੁੱਕੇ ਨੇ ਪਰ ਖਾਈ ਜਾਂਦੇ ਨੇ ਮਾਂ ਦੇ ਪੁੱਤ। ਹਾਂ ਬਿਲਕੁਲ ਬਾਈ ਜੀ, ਮੈਂ ਤਾਂ ਇੱਕ ਵਾਰੀ ਪਿੱਛੇ ਜੇ ਖਬਰ ਪੜ੍ਹੀ ਸੀ, ਮਰ ਚੁੱਕੇ ਬੰਦੇ ਪੈਨਸ਼ਨਾਂ ਲਈ ਜਾਂਦੇ ਆ, ਇੱਕ ਬੰਦੇ ਦੀ ਮੌਤ ਹੋ ਗਈ, ਕਬਰ ਦੇ ਜੀ ਉਹਨੇ ਦੱਸਿਆ ਵੀ ਭਾਈ ਉਹਦੀ ਮੌਤ ਹੋ ਗਈ ਆ, ਉਹਦੀ ਪੈਨਸ਼ਨ ਹਾਲੇ ਵੀ ਖਾਤੇ 'ਚ ਆ ਰਹੀ ਹੈ, ਤੇ ਕਬਰ ਦੇ ਜੀ ਕਢਵਾ ਕਢਵਾ ਕੇ ਖਾਈ ਜਾਂਦੇ ਆ, ਤੇ ਪਿਛਲੇ 3 ਸਾਲਾਂ ਤੋਂ ਇਹ ਕੰਮ ਚੱਲ ਰਿਹਾ। ਮਤਲਬ ਇਹ ਵੀ ਨਾ ਮਹਿਕਮੇ ਨੂੰ ਖਿਆਲ ਹੈ, ਨਾ ਬੰਦਾ ਆਪਦੀ ਜ਼ਮੀਰ ਦੇ ਪਛਾਣ ਦਾ ਵੀ ਯਾਰ ਹੁਣ ਸਾਡਾ ਵੱਡਾ ਵਡੇਰਾ ਸਾਡਾ ਭੈਣ ਭਾਈ ਦੁਨੀਆਂ ਦੇ ਵਿੱਚ ਨਹੀਂ ਆ, ਕਿ ਅਸੀਂ ਯਾਰ ਜਦੋਂ ਉਹ ਨਹੀਂ ਗਏ ਤੇ ਫਿਰ ਗਲਤ ਕੰਮ ਨਾ ਕਰੀਏ, ਕਿਉਂਕਿ ਆਪਾਂ ਜਾਣਦੇ ਹਾਂ ਕਿ ਬਹੁਤ ਸਾਰੀਆਂ ਥਾਵਾਂ ਤੇ ਇਹ ਹੁੰਦਾ ਵੀ ਬਜ਼ੁਰਗ ਆ ਜਿਹੜੇ ਉਹਨਾਂ ਨੇ ATM ਆਪਦਾ ਕਿਸੇ ਨੂੰ ਫੜਾਇਆ ਹੁੰਦਾ, ਵੀ ਇਹਦੇ 'ਚ ਪੈਸੇ ਭਾਈ ਕਿਸੇ ਕਢਾ ਲਿਆ ਕਰੋ ਜਾਂ ਮੈਨੂੰ ਕਢਵਾ ਕੇ ਲਿਆ ਕਰੋ, ਤੇ ਦੱਸਦੇ ਹੋ ਨਹੀਂ ਜੀ ਵੀ ਭਾਈ ਇਹ ਹੈ ਨਹੀਂ ਗਾ, ਤੇ ਸਰਕਾਰ ਖਾਤੇ 'ਚ ਪੈਸੇ ਪਾਈ ਜਾਂਦੀ ਆ, ਇਹ ਵਰਤੀ ਜਾਂਦੇ ਬਸ ਗੱਲ ਖਤਮ ਜੀ।
ਹੁਣ ਉਸ ਤੋਂ ਅਗਲੀ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਮਰੀ ਹੋਈ ਜ਼ਮੀਰ ਵਾਲਿਆਂ ਨੇ ਆਹ ਨਵੀਂ ਖਬਰ ਨੇ ਜਨਮ ਦਿੱਤਾ। ਸਾਨੂੰ ਤਾਂ ਬਾਈ ਜੀ ਬੰਦੇ ਦਾ ਫਰਕ ਨਹੀਂ ਦੁਨੀਆਂ ਤੋਂ ਜਾਣਾ, ਪਰ ਜਾਣ ਤੋਂ ਪਹਿਲਾਂ ਕਿੰਨੇ ਵਾਰੀ ਜਾਂਦਾ ਸਵਾਲ ਤਾਂ ਇਹ ਹੈ, ਮਰਨ ਤੋਂ ਅਸਲ ਮਰਨ ਤੋਂ ਪਹਿਲਾਂ ਕਿੰਨੇ ਵਾਰੀ ਮਰਦਾ ਜਾਂਦਾ ਇਹ ਹੈ। ਮਰੀ ਜ਼ਮੀਰ ਵਾਲੇ ਜਿਹੜੇ ਪੰਜਾਬ ਦੇ ਉਹਨਾਂ ਨੇ ਮਿਲਕਤਾਂ ਦਾ ਵੀ ਆਟਾ ਦਾਲ ਖਾ ਲਿਆ। ਸਰਵੇਖਣ ਕੀਤਾ ਗਿਆ ਵੀ ਭਾਈ ਕਿੰਨੇ ਕੁ ਯੋਗ ਲਾਭਪਾਤਰੀ ਜਿਹੜੇ ਉਹਨਾਂ ਨੂੰ ਮਿਲ ਰਿਹਾ ਇਹ ਆਟਾ ਦਾਲ। ਪਤਾ ਲੱਗਾ ਜੀ ਕਿ 45,000 ਮਰੇ ਹੋਏ ਲੋਕਾਂ ਦਾ ਵੀ ਆਟਾ ਦਾਲ ਜਾਰੀ ਹੋ ਰਿਹਾ। ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਇਹੋ ਜਿਹੇ ਲੋਕ ਹੈ ਜਿਹੜੇ ਕਿ ਹੱਕਦਾਰ ਨਹੀਂ ਹੈਗੇ ਰਾਸ਼ਨ ਕਾਰਡ ਦੇ, ਪਰ ਉਹਨਾਂ ਨੇ ਫਿਰ ਵੀ ਰਾਸ਼ਨ ਕਾਰਡ ਬਣਾਇਆ। ਉਹ ਕਿਵੇਂ ਬਣਵਾਉਂਦੇ ਬਾਈ ਜੀ, ਇਹਦਾ ਇੱਕ ਵੱਖਰਾ ਪ੍ਰੋਸੈਸ ਆ। ਇਹ ਨਾ ਪੰਜਾਬ ਦੇ ਵਿੱਚ ਪਿੰਡਾਂ ਦੇ ਸਰਪੰਚ ਪੰਚਾਇਤ ਮੈਂਬਰ ਤੇ ਕੌਂਸਲਰ ਸ਼ਹਿਰਾਂ ਦੇ ਵਿੱਚ ਇਹ ਬਣਾਉਂਦੇ ਕਾਰਡ। ਉਹ ਆਪਣੀਆਂ ਵੋਟਾਂ ਪੱਕੀਆਂ ਕਰਨ ਲਈ ਖਾਤਰ ਕਰ ਦਿੰਦੇ, ਆਪਾਂ ਨੂੰ ਵੀ ਫਰਕ ਪੈਂਦਾ ਸਰਕਾਰੀ ਚੀਜ਼ ਆ, ਉਹਨੂੰ ਮਿਲਦੀ ਮੈਨੂੰ ਕੀ ਕਰਾਇਆ ਗਾ, ਬਸ ਵੋਟ ਦਾ ਖਿਆਲ ਰੱਖਣਾ ਜਿੱਧਰ ਆਪਾਂ ਕਹੀਏ ਵੋਟ ਉੱਧਰ ਪਾਉਣੀ। ਤੇ ਇਹ ਮਿੰਟਾਂ ਸਕਿੰਟਾਂ ਦੇ ਵਿੱਚ ਬਣ ਜਾਂਦੇ ਰਹੇ ਆ। ਹੁਣ ਇਹ ਜਿਹੜੇ ਆਧਾਰ ਕਾਰਡ ਆ ਇਹ ਕੀਤੇ ਹੈਗੇ ਜਿਹੜੇ ਹੈਗੇ ਰਾਸ਼ਨ ਕਾਰਡ ਇਹ ਆਧਾਰ ਕਾਰਡ ਨਾਲ ਲਿੰਕ ਕਰਕੇ ਆ। ਇਹ ਲਿੰਕ ਕਰਨ ਤੋਂ ਬਾਅਦ ਪਤਾ ਲੱਗਾ ਨੀ ਦੋਵਾਂ ਕੌਣ ਹੈ ਤੇ ਮੇਰਾ ਕੌਣ ਆ। ਤੇ ਹੁਣ ਇਸ ਗੱਲ ਦੇ ਚਰਚੇ ਚੱਲੇ ਆ ਵੀ ਆਹ ਦੇਖੋ ਜੀ ਪੰਜਾਬ ਚ ਕੀ ਕੁਛ ਹੋ ਜਾਂਦਾ, ਤੇ ਭਾਈ ਬੰਦੇ ਨੂੰ ਜੌਬੀ ਜ਼ਮੀਰ ਰੱਖਣੀ ਚਾਹੀਦੀ ਆ। ਬਾਈ ਜੀ ਵੈਸੇ ਵੀ ਪੰਜਾਬ ਦੇ ਬਹੁਤ ਸਾਰੇ ਲੋਕ ਐਸੇ ਆ ਜਿਹੜੇ ਕਿ ਲੋੜਵੰਦ ਨਹੀਂ ਪਰ ਫਿਰ ਵੀ ਆਟਾ ਦਾਲ ਲਈ ਜਾਂਦੇ ਆ। ਆਟਾ ਦਾਲ ਸਕੀਮ ਦਾ ਮਤਲਬ ਇਹ ਜਿਹੜੇ ਗਰੀਬੀ ਰੇਖਾ ਦੇ ਥੱਲੇ ਰਹਿੰਦੇ ਆ ਜਿਹਨਾਂ ਕੋਲ ਰੋਟੀ ਨਹੀਂ ਪਕਦੀ ਤੇ ਰਾਤ ਨੂੰ ਭੁੱਖੇ ਨਾ ਸੌਣ, ਆਟਾ ਤੇ ਦਾਲ ਸਰਕਾਰ ਉਹਨਾਂ ਨੂੰ ਜਾਰੀ ਕਰਦੀ ਆ। ਪਰ ਬੰਦੇ ਤਾਂ ਇੱਥੇ ਮਰਤ ਵੀ ਗੱਡੀ ਦੇ ਵਿੱਚ ਆ ਕੇ ਤੇ ਕਣਕ ਦੀਆਂ ਬੋਤਲਾਂ ਲੈ ਕੇ ਬੋਰਡਾਂ ਲੈ ਕੇ ਜਾਂਦੇ ਆ, ਬੰਦੇ ਤਾਂ ਇੱਥੇ ਵੱਡੀਆਂ ਕਾਰਾਂ ਦੇ ਵਿੱਚ ਆ ਕੇ ਤੇ ਦਾਲ ਲੈ ਕੇ ਜਾਂਦੇ ਆ। ਸੋ ਲੋਕਾਂ ਨੂੰ ਬਈ ਜ਼ਮੀਰਾਂ ਮਰ ਗਈਆਂ, ਲੋਕਾਂ ਦੇ ਵਿੱਚ ਮੱਤ ਨਾ ਵੀ ਚੀਜ਼ ਹੈ ਨੀ। ਮੇਰਾ ਇੱਕ ਦੋਸਤ ਕਹਿੰਦਾ ਵੀ ਮੈਂ ਦਾਨ ਕਰਨਾ ਚਾਹੁੰਦਾ, ਉਹਨਾਂ ਨੇ ਦਾਨ ਕਰਦਾ, ਮੈਂ ਕਿਹਾ ਜੀ ਬਹੁਤ ਵਧੀਆ ਲੋੜਵੰਦਾਂ ਨੇ ਦਾਨ ਕਰਿਆ ਘਰ ਜਿਹੜੇ ਲੋੜਵੰਦ ਆ। ਤੇ ਏਦਾਂ ਭਾਵੇਂ 20 ਕਰੋੜ ਰੁਪਈਆ ਲੈ ਕੇ ਚੌਂਕ ਦੇ ਵਿੱਚ ਖੜ ਜਾ, ਜਿੰਨੇ ਲੋਕ ਹੋਣਗੇ ਸਾਰੇ ਗਰੀਬ ਹੀ ਲੜਨਗੇ। ਬੰਦਾ ਕਾਰ ਦੇ ਵਿੱਚੋਂ ਨਿਕਲ ਕੇ ਵੀ ਕਈ ਗਾਣੇ ਨੂੰ ਲੋੜ ਆ, ਬੱਸ ਦੇ ਵਿੱਚ ਉੱਤਰ ਕੇ ਵੀ ਕਈ ਗਾਣੇ ਨੂੰ ਲੋੜ ਆ। ਹੋ ਸਕਦਾ ਵੀ ਭਾਈ ਬਹੁਤ ਮਹਿੰਗੀ ਕਾਰ ਦੇ ਵਿੱਚ ਉਤਰੇ ਕੋਲ 20 ਕਰੋੜ ਰੁਪਈਏ ਵੀ ਉਹਨੇ ਕੀ ਉਤਰੇ ਮੈਨੂੰ ਲੋੜ ਆ, ਬਹੁਤ ਮੈਂ ਘਰੋਂ ਗਰੀਬ ਆ। ਇਹ ਬੰਦੇ ਨਾ ਹੀ ਨਹੀਂ ਕਰਦੇ, ਭਾਵੇਂ 2,000 ਕਰੋੜ ਰੁਪਈਆ ਮੰਨਦੇ। ਮੈਂ ਕਿਹਾ ਜੀ ਇਹ ਤਾਂ ਵੀ ਨਹੀਂ ਕਹਿਣਗੇ ਵੀ ਭਾਈ ਸਾਡੇ ਕੋਲ ਕੁਛ ਨਹੀਂ ਗਾ, ਸ਼ੁਕਰਾਨਾ ਕਰਨੇ ਭੁੱਲ ਗਏ ਸੀ। ਇਹ ਕਹਿਣੇ ਭੁੱਲ ਗਏ ਵੀ ਸਾਡੇ ਕੋਲ ਰੱਬ ਨੇ ਦਿੱਤਾ ਸਾਰਾ ਕੁਝ ਆ, ਬਸ ਮੰਗ ਲਓ ਖੋਹ ਲਓ ਖਾ ਲਓ, ਬਸ ਆਹ ਕੁਛ ਕਰੀ ਜਾਂਦੇ ਹਾਂ। ਜੀ ਬਿਲਕੁਲ ਸਹੀ ਗੱਲ ਹੈ, ਭੁਖਾਰੀਆਂ ਦਾ ਦੇਸ਼ ਬਣ ਗਿਆ ਪੰਜਾਬ। ਟਹਿਣਾ ਸਾਹਿਬ ਬਹੁਤ ਆਸਾਂ ਤੇ ਉਮੀਦਾਂ ਦੇ ਨਾਲ ਮਾਂ ਬਾਪ ਨੇ ਪੁੱਤ ਨੂੰ ਕੈਨੇਡਾ ਭੇਜਿਆ, ਕੈਨੇਡਾ ਜਾ ਕੇ ਉਹਦੀ ਮੌਤ ਹੋ ਜਾਂਦੀ ਹੈ। ਹੁਣ ਮਾਪੇ ਜਿਹੜੇ ਨੇ ਉਹਦਾ ਮੂੰਹ ਦੇਖਣ ਨੂੰ ਤਰਸ ਰਹੇ ਨੇ ਮਰੇ ਹੋਏ ਪੁੱਤ ਦਾ। ਜੀ ਹਾਂ ਬਿਲਕੁਲ ਬਾਈ ਜੀ, ਇਹ ਬੜੀ ਦੁੱਖ ਦੀ ਖਬਰ ਆ। ਇਸ ਖਬਰ ਤੋਂ ਬਾਅਦ ਇਸ ਕਹਿਣ ਨੂੰ ਰਹਿ ਨਹੀਂ ਜਾਂਦਾ, ਕਿਉਂਕਿ ਦੇਖੋ ਦੁਨੀਆਂ ਦੇ ਵਿੱਚ ਬਹੁਤ ਕੁਝ ਮਾੜਾ ਹੁੰਦਾ, ਬਹੁਤ ਕੁਝ ਇਸੇ ਝਟਕੇ ਵਾਲਾ ਹੁੰਦਾ ਜਿਹਦੇ ਵਿੱਚ ਬੰਦਾ ਛੇਤੀ ਕਿਤੇ ਉੱਭਰਦਾ ਨਹੀਂ। ਜਿਹੜੇ ਮਾਂ ਬਾਪ ਦਾ ਜਵਾਨ ਪੁੱਤ ਇਕਲੌਤਾ ਪੁੱਤ ਤੁਰ ਗਏ ਤੇ ਉਹਦੀ ਲਾਸ਼ ਵੀ ਦੇਖਣ ਨੂੰ ਵਰਤਦੇ ਹੋਏ ਤੇ ਆਪਾਂ ਕਹਿ ਸਕਦੇ ਭਾਈ ਇਹਨਾਂ ਦਾ ਕਸੂਰ ਕੀ, ਇਹਨਾਂ ਦਾ ਕੀ ਬਣਦਾ ਹੋਏਗਾ। ਇਹ ਖਬਰ ਆਈ ਜੀ ਨਿਹਾਲ ਸਿੰਘ ਵਾਲਾ ਕਸਬੇ ਦੇ ਪੱਕੇ ਹੀਰਾ ਸਿੰਘ ਵਾਲੇ ਪਿੰਡ ਤੋਂ। ਇੱਥੇ ਪਤਾ ਲੱਗਿਆ ਜੀ ਕਿ ਇੱਕ ਅਮਰਜੀਤ ਅਮਰਜਾਣਾ ਹੁੰਦਾ ਜਿਹਦੀ ਕਿ ਮੌਤ ਹੋ ਗਈ ਹੈ ਕੈਨੇਡਾ ਦੇ ਵਿੱਚ ਜਾ ਕੇ। ਉਹ ਕੁਝ ਕੁ ਸਮਾਂ ਪਹਿਲਾਂ ਮਹੀਨਾ ਡੇਢ ਮਹੀਨਾ ਪਹਿਲਾਂ ਕੈਨੇਡਾ ਗਿਆ ਸੀ, ਇੱਥੇ ਉਹਨੂੰ ਦਿਲ ਦਾ ਦੌਰਾ ਪੈ ਗਿਆ, ਘਰਵਾਲੀ ਦੇ ਨਾਲ ਗਿਆ ਸੀ ਉਹ ਉੱਥੇ ਰਹਿਣ ਦੇ ਲਈ। ਤੇ ਉਹਨੂੰ ਭੇਜਣ ਦੇ ਲਈ ਪਰਿਵਾਰ ਨੇ ਜ਼ਮੀਨ ਵੀ ਵੇਚਤੀ, ਸਾਰੀ ਜ਼ਮੀਨ ਵੇਚਤੀ। ਹੁਣ ਜਦੋਂ ਉਹਦੀ ਇੱਥੇ ਮੌਤ ਹੋ ਗਈ ਹੈ ਤੇ ਉਹਦਾ ਉੱਥੇ ਸੰਸਕਾਰ ਕਰਨ ਦਾ ਪ੍ਰੋਗਰਾਮ ਬਣਿਆ। ਪਰ ਇੱਥੇ ਪੰਜਾਬ ਦੇ ਵਿੱਚ ਮਾਂ ਬਾਪ ਤਰਲੇ ਪਾ ਰਹੇ ਵੀ ਭਾਈ ਸਾਡਾ ਪੁੱਤ ਇੱਥੇ ਭੇਜ ਦਿਓ, ਮ੍ਰਿਤਕ ਦੇਹ ਇੱਥੇ ਭੇਜ ਦਿਓ, ਅਸੀਂ ਜਿਹੜਾ ਗਾਂਧੀ ਵਾਰ ਦਾ ਮੂੰਹ ਦੇਖਣਾ। ਤੇ ਸਮਝ ਸਕਦੇ ਹਾਂ ਕਿ ਮਾਪਿਆਂ ਦੀ ਪੀੜ ਕੀ ਹੈ, ਮਾਪਿਆਂ ਦੀ ਪੀੜ ਤੋਂ ਵੱਡਾ ਕੁਛ ਵੀ ਨਹੀਂ ਹੋ ਸਕਦਾ ਇਸ ਮਾਮਲੇ ਦੇ ਵਿੱਚ। ਸੋ ਇੱਕ ਨੌਜਵਾਨ ਦੂਰੇ ਦੇਸ਼ ਦੇ ਵਿੱਚ ਸੈੱਟ ਹੋਣ ਦੀ ਚਾਹਤ ਦੇ ਵਿੱਚ ਮਾਪਿਆਂ ਨੇ ਸਾਰੀ ਜ਼ਮੀਨ ਵੇਚਤੀ ਕਿ ਹੁਣ ਉਹਨਾਂ ਦੇ ਉੱਤੇ ਹਾਲਾਤ ਇਹੋ ਜਿਹੇ ਮਾੜੇ ਵੀ ਉਹਨਾਂ ਦੇ ਕੋਲੇ ਸਤਿਕਾਰ ਕਰਨ ਦੇ ਲਈ ਜਾਂ ਕਹਿ ਲਈਏ ਕੈਨੇਡਾ ਦੇ ਵਿੱਚੋਂ ਲਾਸ਼ ਮੰਗਵਾਉਣ ਦੇ ਲਈ ਵੀ ਪੈਸੇ ਹੋਣਗੇ। ਮੈਂ ਤਾਂ ਇਹ ਸੋਚ ਲਿਆ ਜੀ ਕਿ ਸਾਡੇ ਦੀਆਂ ਸੰਸਥਾਵਾਂ ਨੂੰ ਮਦਦ ਕਰਨੀ ਚਾਹੀਦੀ ਹੈ ਤੇ ਬਾਕੀ ਦੇਖੋ ਜੀ ਅਗਲੀ ਖਬਰ ਕੀ ਆਉਂਦੀ ਹੈ। ਜੀ ਟਹਿਣਾ ਸਾਹਿਬ ਮਲੇਰਕੋਟਲੇ ਦੇ ਵਿੱਚ ਇੱਕ ਦਲਿਤ ਬੱਚੇ ਨੂੰ ਦਰਿੰਦਗੀ ਨਾਲ ਕੁੱਟਣ ਵਾਲੇ ਨੂੰ ਬਹੁਤ ਲਾਂਤਾ ਪਾ ਰਹੇ ਨੇ ਲੋਕ, ਪਾਉਣੀਆਂ ਵੀ ਚਾਹੀਦੀਆਂ ਨੇ। ਬਾਈ ਜੀ ਇਹ ਬਹੁਤ ਵੱਡੀ ਖਬਰ ਆ, ਇਹ ਖਬਰ ਮੈਂ ਸਵੇਰ ਦੇ ਵੇਲੇ ਲੰਘੇ ਕੱਲ ਜਦੋਂ ਆਪਾਂ ਖਬਰਾਂ ਦੀ ਸਾਂਝ ਪਾਈ ਸੀ, ਉਸ ਤੋਂ ਬਾਅਦ ਜਦੋਂ ਮੈਂ ਇਹਦੀ ਵੀਡੀਓ ਨੂੰ ਦੇਖਿਆ, ਮੈਨੂੰ ਕਿਸੇ ਨੇ ਵੀਡੀਓ ਭੇਜੀ, ਫਿਰ ਮੈਨੂੰ ਪੂਰੇ ਦਿਨ ਦੇ ਵਿੱਚ 6-7 ਬੰਦਿਆਂ ਦੇ ਭੇਜੀ। ਉਹ ਵੀਡੀਓ ਦੇਖ ਕੇ ਬਾਈ ਜੀ ਰੋਟੀ ਖਾਣ ਨੇ ਚੁੱਕ ਨਹੀਂ ਕੀਤਾ, ਭੁੱਖ ਮਰ ਗਈ ਵੀ ਯਾਰ ਬੰਦਾ ਏਡਾ ਵੀ ਕਲੀਨਾ ਹੋ ਸਕਦਾ, ਏਡਾ ਘਟੀਆ ਵੀ ਹੋ ਸਕਦਾ।
ਜੇਕਰ ਲੈਣੇ ਆ ਜਿਹੜੇ ਕਿ ਖੇਡ ਰਹੇ ਆ ਇਹ ਮੋਰਾਂ ਵਾਲੀ ਪਿੰਡ ਆ ਮਲੇਰਕੋਟ ਲੱਗ ਵਿੱਚ ਜੀ ਜੇਕਰ ਲੈਣੇ ਸਕੂਲ ਦੇ ਸਾਹਮਣੇ ਬੜੇ ਪਲਾਟ ਦੇ ਵਿੱਚ ਖੇਡ ਰਹੇ ਆ ਚੱਪਲਾਂ ਦੇ ਨਾਲ ਉਹ ਬਾਂਦਰ ਕੀਲਾ ਖੇਡਦੇ ਹੋਣ ਜਾਂ ਕੋਈ ਵੀ ਖੇਡ ਖੇਡਦੇ ਆ ਇੱਕ ਬੱਚੇ ਦੀ ਚੱਪਲ ਨਾਲ ਦੇ ਖੇਤ ਦੇ ਵਿੱਚ ਜਾ ਕੇ ਬੱਚੀ ਕਣਕ ਦੇ ਖੇਤ ਖੇਤ ਹੈਗਾ ਗੁਰਬੀਰ ਸਿੰਘ ਦਾ ਪੇਕੇ ਤੋਂ ਲਈ ਹੋਈ ਨਹੀਂ ਇਹ ਦੋ ਬੱਚੇ ਵੜ ਕੇ ਨਾ ਖੇਤ ਦੇ ਵਿੱਚ ਤੇ ਚੱਪਲ ਚੱਕ ਕੇ ਲਿਆਉਂਦੇ ਆ ਇੰਨੇ ਚਿਰ ਨੂੰ ਗੁਰਬੀਰ ਸਿੰਘ ਆ ਜਾਂਦਾ ਉਹਦੇ ਹੱਥ ਦੇ ਵਿੱਚ ਡਾਂਗ ਫੜੀ ਹੈ ਬਾਈ ਜੀ ਉਹ ਬੱਚੇ ਨੂੰ ਇਉਂ ਕੁੱਟਦਾ ਗਲਤ ਭਾਈਚਾਰੇ ਦਾ ਬੱਚਾ ਵੀ ਜਿਵੇਂ ਆਪਾਂ ਪਸ਼ੂ ਵੀ ਨੀ ਕੁੱਟਦੇ ਦੋਵੇਂ ਹੱਥਾਂ ਦੇ ਨਾਲ ਸੋਟੀ ਫੜ ਕੇ ਜਿੰਨੀ ਜ਼ੋਰ ਉਹਦੇ ਜਿੰਨਾ ਵੀ ਜ਼ੋਰ ਉਹਦੇ ਲੰਮਾ ਪਾ ਕੇ ਬੱਚੇ ਨੂੰ ਕੁੱਟਦਾ ਤੇ ਜੇ ਆਪਾਂ ਸੱਪ ਨੀ ਮਾਰਦੇ ਹੁੰਦੇ ਵੀ ਡਾਂਗ ਮਾਰਦੇ ਨੇ ਇੱਕ ਜ਼ੋਰ ਜ਼ੋਰ ਕਾਲੀ ਕਾਲੀ ਜੀ ਏਦਾਂ ਮਾਰਦਾ ਨਾਲੇ ਕਰਦਾ ਜਾਣਾ ਧੀ ਆਪਣਾ ਨਹੀਂ ਕਹਿੰਦਾ ਲੈ ਤੁਸੀਂ ਹੁਣ ਬਣੋਗੇ ਸਾਡੇ ਖੇਤਾਂ ਚ ਮੈਂ ਤੁਹਾਨੂੰ ਖਤਮ ਹੀ ਕਰਦੇ ਹਾਂ ਤੇ ਬਹੁਤ ਗੰਦ ਬਖਦਾ ਉਹ ਤੇ ਬੱਚੇ ਦੀ ਨਾਨੀ ਹੈ ਜਿਹੜੀ ਕਿਉਂਕਿ ਬੱਚਾ ਰਹਿੰਦਾ ਹੈਗਾ ਵੀ ਨਾਲ ਤੁਹਾਡੇ ਕੋਲ ਬੱਚੇ ਦੀ ਨਾਨੀ ਰੌਲਾ ਪਾਉਂਦੀ ਵੀ ਮਰਜ਼ੀ ਜਾਵੇ ਨਾ ਮਾਰੋ ਵੀ ਗਲਤੀ ਹੋ ਗਈ ਇਹ ਹੋ ਗਿਆ ਇਹ ਹੋ ਗਿਆ ਪਰ ਉਹ ਸੁਣਦਾ ਹੀ ਨੀ ਸੁਣੇ ਤੇ ਇੰਨਾ ਪਸ਼ੂ ਪੁਣਾ ਉਹਦੇ ਵਿੱਚ ਚੜਿਆ ਹੋਇਆ ਤੇ ਬਾਈ ਜੀ ਬੇਸ਼ਰਮੀ ਵੀ ਹੱਦ ਦੇਖੋ ਇੱਕ ਬੇਸ਼ਰਮ ਬੰਦਾ ਤੇ ਇੱਕ ਮੇਰੇ ਟਰੈਕਟਰ ਦੇ ਵਿੱਚ ਬੈਠਾ ਰੱਖੀ ਜਾਂਦਾ ਇੱਕ ਕੱਛਾ ਦੇ ਵਿੱਚ ਹੱਥ ਲੈ ਕੇ ਖੜਾ ਇੱਕ ਕੋਲੇ ਹੋਰ ਖੜਾ ਇੱਕ ਉਹਦੇ ਵੱਲ ਆਈ ਜਾਂਦਾ ਇਹਨਾਂ ਪੰਜਾਂ ਸੱਤਾਂ ਨੂੰ ਚਾਰ ਜਿਹੜਾ ਤਾਂ ਉਹਦੇ ਵਿੱਚ ਨੌਵਾਂ ਕੁੱਤਿਆ ਕਿਵੇਂ ਜਾ ਰਿਹਾ ਇੱਕ ਜਣਾ ਵੀ ਇਹ ਚੱਲ ਕਿੰਨਾ ਵੀ ਨਾ ਉਹ ਬੰਦਾ ਮਰ ਗਿਆ ਬੱਚਾ ਮਰ ਗਿਆ ਤੇਰਾ ਨਾਂ ਲੱਗ ਜੂਗੇ ਤੂੰ ਬੱਚਾ ਮਾਰ ਦੇਗਾ ਅੱਜ ਦੇਖਾ ਤੂੰ ਜਾਂ ਲੋਕ ਪੰਜਾਬ ਦੇ ਵਿੱਚ ਵੀ ਰਹਿੰਦੇ ਆ ਮੈਂ ਤਾਂ ਇਹ ਰਿਪੋਰਟ ਨੂੰ ਦੇਖ ਕੇ ਸੁਣ ਹੀ ਰਹੇ ਆ ਪਰ ਪਤਾ ਲੱਗਾ ਕਿ ਜਦੋਂ ਵੀਡੀਓ ਵਾਇਰਲ ਹੋ ਗਈ ਕਿ ਹੁਣ ਇਹ ਪੁਲਿਸ ਦੇ ਕੋਲ ਵੀ ਪਹੁੰਚ ਗਈ ਆ ਤੇ ਇਹ ਬੰਦਾ ਕੁੱਟਣ ਵਾਲੇ ਨੇ ਜਾਣ ਕੇ ਗੁਰਬੀਰ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹਦੇ ਉੱਤੇ ਪਰਚਾ ਦਰਜ ਕੀਤਾ ਗਿਆ ਮਤ ਵਕਤਰਾਵਾਂ ਤਹਿਤ ਮੈਂ ਤਾਂ ਇਹ ਸੋਚਦਾ ਬਾਈ ਜਿੰਨੇ ਨੇ ਉਹਦੇ ਮਾਰੇ ਆ ਉਹਦੇ ਵਿੱਚੋਂ ਦੋ ਵੀ ਇਹਦੇ ਪੁਲਾਂ ਦੇ ਉੱਤੇ ਛੱਡ ਗਏ ਜਾਣ ਤਾਂ ਇਹਨੂੰ ਪਤਾ ਲੱਗ ਜਾਏ ਵੀ ਭਾਈ ਬੰਦੇ ਦੀ ਪੀੜ ਕਿਵੇਂ ਲੱਗਦੀ ਹੁੰਦੀ ਆ ਸੋ ਪੰਜਾਬ ਦੇ ਵਿੱਚ ਐਸੇ ਪਸ਼ੂ ਵੀ ਹੈਗੇ ਆ ਜਿਹੜੇ ਕਿ ਆਹ ਕਰਤੂਤਾਂ ਕਰਦੇ ਆ ਮੈਂ ਤਾਂ ਕਦੇ ਕਦੇ ਸੋਚਦਾ ਹੁੰਦਾ ਪੰਜਾਬ ਦੇ ਵਿੱਚੋਂ ਪਸ਼ੂ ਤੁਹਾਨੂੰ ਮੁੱਕ ਗਿਆ ਜਿੰਨੀ ਦੇਰ ਤੱਕ ਇਹ ਪਸ਼ੂ ਆ ਉਨੀ ਦੇਰ ਤੱਕ ਨਹੀਂ ਮੁੱਕਦਾ ਜੀ ਜੀ ਟਾਣਾ ਸਾਹਿਬ ਇੱਕ ਪਿੰਡ 'ਚ ਪਾਬੰਦੀ ਲੱਗੀ ਆ ਜੀ ਅਖੇ ਲਾਵਾਂ ਦੇ ਉੱਤੇ ਜਿਹੜੀ ਲਾੜੀ ਹੈ ਉਹ ਲਹਿੰਗਾ ਨਹੀਂ ਪਾ ਸਕਦੀ ਇਹ ਬਾਈ ਜੀ ਭੁਲੱਥ ਵਿਧਾਨ ਸਭਾ ਹਲਕੇ ਦੇ ਕੋਲ ਇੱਕ ਪਿੰਡ ਆ ਉਹਦੇ ਨਾਲ ਸੰਬੰਧਿਤ ਖਬਰ ਆਈ ਹੈ ਇਸ ਪਿੰਡ ਦੀ ਪੰਚਾਇਤ ਨੇ ਵੱਡੇ ਫੈਸਲੇ ਕੀਤੇ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਫੈਸਲੇ ਕੀਤੇ ਗਏ ਆ ਤੇ ਉਹ ਮੈਂ ਸੋਚਦਾ ਕਿ ਇੱਕ ਤਾਂ ਚਲੋ ਗੁਰੂ ਦੀ ਮਰਿਆਦਾ ਮੁਤਾਬਕ ਵੀ ਆ ਤੇ ਦੂਜੀ ਗੱਲ ਮਹੱਤਵਪੂਰਨ ਇਹ ਆ ਕਿ ਭਾਈ ਫਾਲਤੂ ਖਰਚ ਤੋਂ ਪਿੰਡ ਬਚੇ ਤੇ ਗਲਤ ਗੱਲਾਂ ਤੋਂ ਵੀ ਬਚੇ ਕਿਉਂਕਿ ਆਪਾਂ ਜਾਣਦੇ ਹਾਂ ਕਿ ਸਾਡੇ ਲੋਕਾਂ ਨੇ ਕਿਹੜਾ ਸੋਚਣਾ ਹੁੰਦਾ ਸਾਡੇ ਲੋਕ ਤਾਂ ਬਾਈ ਇਹ ਆ ਵੀ ਭਾਈ ਨੱਕ ਦਾ ਚੱਕਰ ਆ ਇਹ ਭਾਵੇਂ ਕਰਜ਼ਾ ਦਾ ਫੜਨਾ ਪੈ ਜਾਵੇ ਤੇ ਕਰਜ਼ਾ ਲੈ ਲੈ ਕੇ ਤਾਂ ਵਿਆਹ ਕਰਦੇ ਲੋਕ ਇੱਥੇ ਹੁਣ ਅਗਲੀ ਜਾਣਕਾਰੀ ਵੀ ਮਿਲੀ ਆ ਵੀ ਇੱਥੇ ਪਤਾ ਲੱਗਾ ਜੀ ਕਿ ਭਦਸਾਂ ਪਿੰਡ ਆ ਇਹਦੇ ਵਿੱਚ ਪਿੰਡ ਦੀ ਪੰਚਾਇਤ ਨੇ ਤੇ ਗੁਰਦੁਆਰਾ ਕਮੇਟੀ ਨੇ ਮਹੱਤਵਪੂਰਨ ਫੈਸਲੇ ਕੀਤੇ ਆ ਉਹਨਾਂ ਫੈਸਲਿਆਂ ਨੇ ਬਤਾ ਦੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਵਿਆਹ ਕਰਾਉਣ ਦੇ ਮੌਕੇ ਲਾੜੀ ਲਹਿੰਗਾ ਨਹੀਂ ਪਹਿਨੇਗੀ ਆਪਦੇ ਸਧਾਰਨ ਕੱਪੜੇ ਪਹਿਨਿਆ ਕਰੂਗੀ ਦੂਜੀ ਗੱਲ ਇਹ ਹੈ ਵੀ ਭਾਈ ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਵੇਚਣ ਦਿਆਂਗੇ ਜੇ ਕੋਈ ਨਸ਼ਾ ਵੇਚੂਗਾ ਹੱਟੀ ਦੇ ਉੱਤੇ ਤੰਬਾਕੂ ਜਾਂ ਕੋਈ ਵੀ ਬੀੜੀ ਚਿਗਰਟ ਉਹਨੂੰ 5000 ਰੁਪਇਆ ਜੁਰਮਾਨਾ ਹੋਊਗਾ ਖੁਸਰਾਂ ਦੀ ਵਧਾਈ ਵੀ ਤੈਅ ਕੀਤੀ ਗਈ ਹੈ ਵੱਧ ਤੋਂ ਵੱਧ ਪੈਸੇ 11,000 ਲੈ ਸਕਦੇ ਆ ਕਿਉਂਕਿ ਵੱਖ ਵੱਖ ਪਿੰਡਾਂ ਦੇ ਵਿੱਚ ਜਦੋਂ ਆਉਂਦੇ ਆ ਉਹ ਵਧਾਈ ਮੰਗਣ ਤਾਂ ਕਈ ਵਾਰੀ 53,000 ਰੁਪਏ ਵੀ ਅੜ ਜਾਂਦੇ ਆ ਫਿਰ 21,000-31,000 ਰੁਪਇਆ ਲੈ ਕੇ ਬਣ ਜਾਂਦੇ ਨੇ ਫਿਰ ਬਾਜੀ ਗਰਾਂ ਦੀ ਵਧਾਈ ਹੈ ਜਿਹੜੀ ਉਹ 1100 ਰੁਪਇਆ ਤੈਅ ਕੀਤੀ ਗਈ ਆ ਸੋ ਕੁੱਝ ਕੁੱਝ ਫੈਸਲੇ ਕੀਤੇ ਗਏ ਪਿੰਡ ਦੀ ਪੰਚਾਇਤ ਦੇ ਵੱਲੋਂ ਵੀ ਜੇਕਰ ਇਹਨਾਂ ਫੈਸਲਿਆਂ ਨੂੰ ਕੋਈ ਉਲੰਘਣਾ ਕਰੂਗਾ ਤੇ ਫਿਰ ਉਹਨੂੰ ਸਖ਼ਤ ਜੁਰਮਾਨਾ ਹੋਊਗਾ ਜੀ ਟਾਣਾ ਸਾਹਿਬ ਲਾਸਟ ਖ਼ਬਰ ਹੈ ਜੀ ਬਹਿਬਲ ਕਲਾਂ ਕਾਂਡ ਦੇ ਦੋਸ਼ੀਆਂ ਨੂੰ ਬਚਾ ਰਹੀ ਹੈ ਸਰਕਾਰ ਇਹ ਗੱਲ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਹੇ ਨੇ ਦੇਖੋ ਜੀ ਬਹਿਬਲ ਕਲਾਂ ਗੋਲੀ ਕਾਂਡ ਦੇ ਮਾਮਲੇ ਚ ਇਨਸਾਫ਼ ਹਾਲੇ ਤੱਕ ਮਿਲਿਆ ਨਹੀਂ ਆਪਾਂ ਜਾਣਦੇ ਵੀ ਇਹ ਮਾਮਲਾ ਬਹੁਤ ਵੱਡਾ ਸੀ ਤੇ ਇਸ ਮਾਮਲੇ ਦੇ ਉੱਤੇ ਕੁੱਝ ਨਹੀਂ ਕੀਤਾ ਗਿਆ ਹਾਲੇ ਤੱਕ ਸਰਕਾਰ ਕਹਿੰਦੀ ਸੀ ਵੀ ਅਸੀਂ ਜਦੋਂ ਆ ਗਏ ਤਾਂ 24 ਘੰਟੇ ਚ ਇਨਸਾਫ਼ ਦੇ ਦੇਵਾਂਗੇ ਪਰ ਮਿਲਿਆ ਨਹੀਂ ਸੋ ਇੱਥੇ ਜਿਹੜਾ ਹੁਣ ਮੋਰਚਾ ਚੱਲ ਰਿਹਾ ਹਾਲੇ ਵੀ ਉਹਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਕਿ ਅੰਮ੍ਰਿਤਸਰ ਵੱਲ ਦੇ MLA ਆਮ ਆਦਮੀ ਪਾਰਟੀ ਦੇ ਉਹ ਪਹੁੰਚੇ ਆ ਉਹਨਾਂ ਨੇ ਕਿਹਾ ਜੀ ਕਿ ਜਿਹੜੀ ਮੈਂ ਰਿਪੋਰਟ ਤਿਆਰ ਕੀਤੀ ਸੀ ਇਸ ਗੋਲੀ ਕਾਂਡ ਦੇ ਉੱਤੇ ਇਨਸਾਫ਼ ਦੇ ਲਈ ਉਹਦਾ ਰੱਦ ਕਰਤੀ ਹੈ ਸਰਕਾਰ ਨੇ ਇਸ ਕਰਕੇ ਵੀ ਭਾਈ ਅਸੀਂ ਚਾਹੁੰਦੇ ਹਾਂ ਕਿ ਇਨਸਾਫ਼ ਮਿਲੇ ਪਤਾ ਨਹੀਂ ਕਿਉਂ ਇਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ਼ ਨਹੀਂ ਮਿਲ ਰਿਹਾ ਪਰ ਇਨਸਾਫ਼ ਮਿਲਣਾ ਚਾਹੀਦਾ ਇਸੇ ਕਰਕੇ ਮੈਂ ਇੱਥੇ ਆ ਕੇ ਨਾਲ ਬੈਠਾ ਵੀ ਭਾਈ ਮੇਰਾ ਵੀ ਸਮਰਥਨ ਤੁਹਾਨੂੰ ਹੈਗਾ ਜੀ ਜਾਂਦੇ ਜਾਂਦੇ ਕੀ ਸੁਨੇਹਾ ਸਾਡੇ ਸਰੋਤਾਂ ਦੇਣਾ ਚਾਹੋਗੇ ਟਾਣਾ ਸਾਹਿਬ ਇਹ ਗੱਲ ਕਰਕੇ ਸੁਨੇਹਾ ਇਹ ਕਿ ਇਕੱਲੇ ਪੰਜਾਬ ਦਾ ਫਿਕਰ ਆ ਨਾ ਜਿਹੜਾ ਉਹ ਰਜਾਈ ਚ ਬੈਠ ਕੇ ਕਰਨ ਦੇ ਨਾਲ ਕੋਈ ਫਾਇਦਾ ਨਹੀਂ
ਬੜੇ ਲੋਕ ਫੇਸਬੁੱਕ ਤੇ ਕੱਲਾ ਫਿਕਰ ਕਰਦੇ ਆ, ਬਾਹਰ ਨਿਕਲੋ, ਇੱਕੋ ਜ਼ਿਕਰ ਕਰੋ, ਫਿਕਰ ਕਰੋ, ਸੁਚੱਜੇ ਤਰੀਕੇ ਦੇ ਨਾਲ ਬੋਧ ਕਰੋ, ਮਰਿਆਦਾ ਦੇ ਵਿੱਚ ਰਹੋ, ਤਰੀਕੇ ਨਾਲ ਗੱਲ ਕਰੋ, ਤਹਿਜੀਬ ਸਿੱਖਣੀ ਚਾਹੀਦੀ ਹੈ। ਸਾਡੇ ਪੰਜਾਬੀਆਂ ਦੀ ਸਮੱਸਿਆ ਬਾਈ ਜੀ ਇਹ ਆ ਗਈ ਹੈ ਵੀ ਜ਼ਮੀਨ ਤੇ ਕੰਮ ਕਰਨ ਵਾਲੇ ਲੋਕ ਹੋਰ ਆ ਤੇ ਦਾਲਾਂ ਦੇ ਨਾਲ ਸੰਸਾਰ ਚੱਜਣ ਵਾਲੇ ਲੋਕ ਹੋਰ ਆ। ਦਾਲਾਂ ਵਾਲਿਆਂ ਨੂੰ ਸਿਰਫ ਉਹੋ ਹੀ ਉਹਨਾਂ ਚ ਇਹੋ ਜਿਹੇ ਕੋਕੋ ਤੇ ਇਹੋ ਜਿਹੇ ਬੱਚੇ ਇਹੋ ਜਿਹੇ ਆਪ ਆ ਉਹੋ ਜਿਹੇ ਪੰਜ ਸੱਤ ਦਸ ਪ੍ਰਸ਼ੰਸਕ ਹੁੰਦੇ ਨੇ, ਬੜਾ ਸਿਰਾ ਹਿੜਾਤਾ ਨੇ, ਸਿਰਾ ਹਿੜਾਤਾ ਪਤਾ ਕੁਛ ਹੁੰਦਾ ਨੀਗਾ। ਇਸ ਕਰਕੇ ਤੱਤ ਭਰਪੂਰ ਜਾਣਕਾਰੀ ਹੋਵੇ, ਜਾਣਕਾਰੀ ਦੇ ਉੱਤੇ ਅਮਲ ਹੋਵੇ, ਅਮਲ ਤੋਂ ਬਾਅਦ ਮੰਗ ਹੋਵੇ ਤੇ ਮੰਗ ਸਾਡੀ ਪੂਰੀ ਹੋਵੇ। ਸੋ ਇਸ ਕਰਕੇ ਇਕੱਠੇ ਹੋ ਕੇ ਸਮੂਹਕ ਤੌਰ ਦੇ ਉੱਤੇ ਨੰਬਰਦਾਰੀਆਂ ਛੱਡ ਕੇ ਤੇ ਪੰਜਾਬ ਦੇ ਲਈ ਕੰਮ ਕਰਨ ਦੀ ਲੋੜ ਹੈਗੀ ਹੈ। ਬਿਲਕੁਲ ਬਿਲਕੁਲ, ਬਹੁਤ ਖੂਬ, ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਸੁਨੇਹਾ ਦਿੱਤਾ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਮਿਲਦੇ ਹਾਂ ਜੀ ਅਗਲੇ ਹਫ਼ਤੇ। ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸੀ ਸਰਦਾਰ ਸਵਾਲ ਸਿੰਘ ਜੀ ਟਹਿਣਾ, ਜਲੰਧਰ ਤੋਂ ਸਾਡੇ ਨਾਲ ਜੁੜੇ ਸੀ। ਅਗਲਾ ਪ੍ਰੋਗਰਾਮ ਲੈ ਕੇ ਜੀਤ ਕਦੋਂ ਵਾਲਾ, ਬੋਲ ਪੰਜਾਬੀ ਢੋਲ ਪੰਜਾਬੀ ਤਿਆਰ ਬਤਿਆਰ ਨੇ। ਸੋ ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ 'ਚ, ਸਤਿ ਸ਼੍ਰੀ ਅਕਾਲ ਦੋਸਤੋ।